देख रहे हो जस टीवी, मैं केपी सिंह तुहाडा स्वागत करता। सियासत दे विच दागियां दी एंट्री क्यों होंदी है, यह सवाल जनता पुछदी सी, पर इन्हां सवालों दे विचाले एक केस है, पूरा मामला जिहड़ा वह सुप्रीम कोर्ट विच गया। सुप्रीम कोर्ट की बेंच ने जिहड़ा फैसला सुनाया, पंज जजां दी बेंच ने, उस फैसले दे विच इह कहा कि संसद कानून बनावे, पार्लीमेंट कानून बनावे, क्योंकि कोर्ट है कानून नहीं बना सकती, तो पार्लीमेंट कानून बनावे तो दागियां दी एंट्री बंद करे। तो सुप्रीम कोर्ट ने हदायतां बहुत सारिया दित्तियां है, बहुत संजीदा चर्चा है, ये पूरा मुल्क मंगता पिया, क्योंकि मुल्क है जिहड़ा वह कानून मंगता पिया। सुप्रीम कोर्ट ये भी नाल हदायत दे रही है, सुप्रीम कोर्ट ये भी दस रही है। साडा सवाल इक्को ही है कि सियासत नूं सुप्रीम कोर्ट नूं क्यों दसना पैंदा है। सवाल इक्को ही है कि दागियां नूं टिकटां देण बिना सियासत दा सरदा क्यों नहीं। साडा सवाल इक्को ही होगा, दागियां नूं टिकटां क्यों। अच्छ बहस क्यों कर रहे हैं, टू द पॉइंट पर तुम दस दिए, बहस जिस करके कर रहे हैं, जे बिंदुओं से बहस कर रहे हो तो दस दें सियासत दागी। अच्छ बहस क्यों, सुप्रीम कोर्ट ने मंगलवार को पार्लीमेंट को हदायत दी है चोणों च दागी उम्मीदवार की आमद रोकने बने कानून। अदालत हर उम्मीदवार की योग्यता बारे वक् वक् नहीं कर सकती पड़चोल, संसद च कानून बना के तो रोकया जा सकता है सियासत का अपराधीकरण, यह भी सुप्रीम कोर्ट ने कहा। दागी आगुओं को चोण लड़न तो सीधे नहीं रोक सकती अदालत, लोगों नू अपने उम्मीदवारों के क्रिमिनल रिकॉर्ड जानने का पूरा हक, क्योंकि लोग फैसला करनगे कि उन्होंने उम्मीदवार का किरदार किदां दा है। अपराधिक पिछोकड़ वाले उम्मीदवार बारे वैबसाइट पर जानकारी देनी चाहती है, यह भी सुप्रीम कोर्ट ने कहा, इस करके बहस भी करनी पै रही है। अदालत तो सजा ना होने तक निर्दोष कायम रहने की तजवीज नाल मुश्किल है। वड्डा सवाल इक्को ही पुछा के, सवाल असं यह पुछा गए सुप्रीम कोर्ट की दाखी उम्मीदवार से दित्तियां हदायतों को कि धिर मनेगी। इस सवाल से असं बहस करा, खास पैनल साडा मौजूद हैगा, उन्हें तुहाडा तारुफ करा रहे हैं, राजीव गदारा वकील के तौर पर साडा मौजूद रहणगे, क्योंकि सुप्रीम कोर्ट का यह सारा फैसला हैगा। गदारा साहब तुहाडा बहुत स्वागत है। हरजीत सिंह गरेवाल भारतीय जनता पार्टी नुमाइंदगी करते हैं, गरेवाल साहब तुहाडा बहुत स्वागत है। तारा सिंह संधु नहीं पहुंचे, उन्होंने जगह गुरप्रीत सिंह संधु साढ़े को पहुंचे, इन्होंने ऐन मौके पर सदा कबूल किया है, क्योंकि दाखी उम्मीदवार बारे बहस हैगी है, तो गुरप्रीत संधु तुम पहुंचे, तुहाडा बहुत स्वागत है। ये कांग्रेस की नुमाइंदगी करते हैं जगतार संघेड़ा, आम आदमी पार्टी ने जगतार संघेड़ा, तुहाडा बहुत स्वागत है। सूबा सकत्तर ने आम आदमी पार्टी पंजाब इकाई के, सब तो पहला सवाल हरजीत सिंह गरेवाल तुहानू करना चाहूँगा। हरजीत सिंह गरेवाल, सियासत नू शर्म आउंदी है कि कोर्ट नू दसना पवे कि दाकी उम्मीदवारों टिकटां ना दो। केपी जी तुसीं बिल्कुल ठीक कहिंदे हो, जिन्ने भी राजनीतिक दल ने ये पार्ट ऑफ द सोसाइटी ने, जिस तरह की सोसाइटी समाज है, जिस तरह की उहदी सोच आ, उस तरह के लोगों नू पार्टियां टिकट दिंदियां ने। इस कोई भी पार्टी कहे कि असी किसी दागी नू टिकट नहीं दिते, वह गलत होएगा। बहुत सारी जगह अलग अलग पार्टियां लोगों नू टिकट दिंदियां अपनी जरूरत के मुताबिक, विनेबिलिटी जदों देखदे आ तां उह देखना पैंदा। कई जगह विनेबिलिटी वाला ना जिहड़ा जवाब है, इस ते मैनू सवाल है। बिल्कुल ठीक है कि दागी ही जिता सकदे आ तुहानू, नहीं नहीं, इहदे च लोक सभा नू और राज्य सभा नू कानून पास करना चाहीदा। उह कोर्ट ने भी, मानयोग अदालत ने भी ठीक किया। कोर्ट दी बोली बोलदे पए ना, कोर्ट तो पहला तुसी लोकां ने क्यों नहीं सोचा, किन्ना सोचा? देखो साडी पार्टी तां इक इह गल उठी भी सीगी कि इह कानून बनना चाहीदा, पर साडे कोल राज्यसभा दे विच बहुमत है नहीं, ते इस करके तुसी पार्लीमेंट दे विच ले आए हो कुछ? नहीं, पार्लीमेंट दे विच राज्यसभा विच तुहाडे कोल बहुमत नहीं है क्या? उदों पहला भी तुसी बिल कई रखे आ, राज्यसभा विच बहुमत पहला भी है नहीं सीगा, तुसी ऑर्डिनेंस जारी करदे पए हो। इक मिंट, हां, अलग तरह की राजनीति करने वाली एक पार्टी आई सी, आम आदमी पार्टी, उन्होंने कोई भी मैंबर प्राइवेट बिल रख सकता सी, उत्थे वो भी रख सकते सी, उन्होंने भी जिम्मेवारी आम आदमी पार्टी दी तुहाडी नहीं हैगी। उन्होंने भी कई दागी गुरप्रीत संधु, गुरप्रीत संधु जी, सारी सियासत नूं शर्म होनी चाहिए, ये गल तो एडमिट करते पे है, पर सियासत नूं शर्म होने तो बाद ये कानून की शक्ल अख्तियार कर लवेगा कि नहीं? देखो जी, हर गैरतमंद हिंदुस्तान के सिटीजन नूं शर्म होनी चाहिए है कि जिन्हां बंदियां दे हाथ तुसीं मुल्क दी वागडोर फड़ाउणी है, 543-45 जिन्ने भी है, उन्हां दे विच तुसीं मोर दैन 50% भी कई दे दिंदे आ, ते इहदे नाल ज़्यादा भी हो जांदे आ कि उह बंदे जिहड़े आ, किसी दे परचा होया वा, किसी दा केस चल रहा, कि कोई कन्विक्टिड आ पर उह 3 साल वास्ते नहीं गा, इह जिहड़ा 3 साल वाला भी लागू कीता वा, इह भी किसी गवर्नमेंट दे सजेशन दे उत्ते ही सुप्रीम कोर्ट तों होया वा ना, कि इहदों घट वाला जिहड़ा बंदा उह अलाउड है, उहदा क्राइम छोटा जां वड्डे क्राइम वाला उह बंद कर दिओ। गल करैक्टर की है, गल नैशनल करैक्टर की है, पार्टियां सुप्रीम कोर्ट ने कहता भी पार्टियां खुद करन कि असी नहीं बंदे नूं टिकट देनी,
वेरी गुड। मैं कहना भी ये सुप्रीम कोर्ट का आदेश होना चाहिए सी इंस्टेड ऑफ सलाह, एक डायरेक्शन होनी चाहिए सी। लेकिन जेड़ा विच नाल नाल कंसेशन दे जांदे आ कितें ना कितें, मैनूं ये लगता है बई सुप्रीम कोर्ट नूं भी यह एहसास है भी जे इहदे असीं स्ट्रिक्टली लागू करन वास्ते कोई इहो जिहा जजमेंट दिंदे आ तो वह जजमेंट जिहड़ी है इन्हां ने लागू लागू करनी नहीं। तुहानूं कितना एहसास है? सब तो ज़्यादा राज तुहाडी पार्टी ने किया। बिल्कुल एहसास है, एहसास है। लेकिन लेकिन मैं बिल्कुल इस गल तो ना मुकरदा ना मुनकर है कि साडी पार्टी बाकी पार्टियां वांगू टेंटेड बंदियां नूं टिकटां दिंदियां नहीं देणियां चाहीदियां। एक गल कह देना भी साडी मजबूरी हुंदी है विनेबिलिटी, दैट इज़ ऑल नॉनसेंस। इट क्वेश्चन इज कि एक पावर गेम बन गई है, ये पैसे इन्ने इनवॉल्व है, ये ग्रीड इन्नी इनवॉल्व है, ये मसल पावर इन्नी इनवॉल्व है कि जिहड़ा करी बन जाती है, फिर मजबूरी बन जाती है, करी बन जाता है तो सोसाइटी के उत्ते उहदा फिर कानून चलता है। और ये जो लालसा पावर की है ये बनाती है और ये बाहुबलियां नूं लेके आती है और बाहुबलियां नूं इस्तेमाल किया जाता माड़े कैंडीडेट्स नूं बिठाउण वास्ते या माड़े कैंडीडेट्स नूं बिठाउण वास्ते। नहीं होना चाहिए। मैं आपकी पार्टी का भी वालों भी पक्ष दस दिना कि मेरी पार्टी ये है और ये बिल्कुल नहीं होना चाहिए। ठीक है जगतार सिंह जड़ा, 2014 लोग सभा चोणां होईआं, एम पी जिते, 541 एम पी का डाटा इकट्ठा किया ए डी आर ने, उनके मुताबिक हर तीजा एम पी है उनते चार्जस लगे हुए हैं। सवाल यह हैगा आम आदमी पार्टी एक नवी सियासत का राग लैके इस सियासत के कुदी सी, आम आदमी पार्टी का पहला टेकन तो की है? चार एम पी तो भी उसे इस जी साड़ी पार्टी का तो जन्म ही भ्रिष्टाचार विरोधी स्ट्रगल चो होया है, मूवमेंट चो होया है। सो असी तो हर तरह के क्राइम के खिलाफ हैं और चाहते हाँ भी ये जी क्रिमिनल्स है उन्होंने लॉ मेकरस ना बन दिता जाए। ये तो मतलब नवी सियासत की गल करन दी लोड़ ही तां पई आ क्योंकि बहुत ज़्यादा इस राजनीतिक सिस्टम दे विच, पोलीटिकल सिस्टम दे विच, पार्लीमेंट्री जिहड़े ला जांदे बहुत ज़्यादा नाल ही रख्या। हाँ जी जिहड़े ला जांदे सी उन्हां तुसीं नाल ही रख्या। नहीं नहीं इस तरह की गल नहीं है। वो चलो नवी पार्टी सी, कुछ गलतियां साडे कोल भी होईयां होणगियां, पर यह बहुत ही गंभीर मुद्दा आ। पर आ जिहड़ा फैसला आया आ इहदे विच मैनूं कोई बहुती गल लगदी नहीं है। मतलब बार बार यही कहा गया आ कि इन्हों थोड़ी जा पार्लीमेंट तो बाहर रखा जाए क्रिमिनल्स नू, ते पार्लीमेंट ही लॉ इनैक्ट करे जिहदे नाल इन्हां दी फिर जिहड़ी इन्हां दी ओह कैंडीडेचर हैगी। जिहड़ा मैं तुहाडी तुहाडी गल समझ गया अरजीत गुदारा साहब, बिल्ली नू दुध दी राखी बिठाया, बिल्कुल यही कहना चाह रहे हो? बिल्कुल बिल्कुल। गुदारा साहब जे असीं सिर्फ मन दे उबाल नू प्रकट करिए ते कुछ भी कह सकदे हां, पर सुप्रीम कोर्ट तो तवक्को करना कि मन दे उबाल नू ही कानून दे रूप दे विच जजमेंट दे रूप दे विच कहेगा वो शायद ठीक नहीं होएगा। जब सुप्रीम कोर्ट बहुत बार इस तो पासे जांदी है, पर सुप्रीम कोर्ट जो फैसले करती है उन्हें संवैधानिक ते कानून दी व्यवस्था दे तहत ही करने होंदे ने। इस करके सुप्रीम कोर्ट ने जिहड़ा कहा कि असीं कानून नहीं बना सकते, पार्लीमेंट का काम है। साडे संविधान की पूरी व्यवस्था ही है पार्लीमेंट, लेजिसलेशन, जुडिशरी ते एग्जीक्यूटिव, तिन्ने डिफरेंट डिफरेंट विंग ने, तिन्ना दे काम बंडे हुए ने। उन्होंने एक दूजे दखलअंदाजी उस तरह नहीं करनी चाहिए। कई बार उदाहरण मिलेंगे जो ये होया, परंतु सुप्रीम कोर्ट का यह कहना गलत नहीं कहा जा सकता कि यह कानून नहीं बना सकते, पार्लीमेंट कानून बनावे। पर इस जजमेंट तो एक गल बड़ी साफ नज़र आती है कि सुप्रीम कोर्ट ने उस बहस को जन्म देता है जिहड़ी बहस तुसीं अज कर रहे हो, जिहड़ी बहस लगातार चलनी है कि कानून इहदे बारे पार्लीमेंट बनाएगी कि नहीं बनाएगी, पहली गल। दूजा उन्हें एक होर जिवें तुसीं बड़े नवे प्रयोग किए पार्लीमेंट ने, सुप्रीम कोर्ट ने जो कहा कि जिहड़ा कैंडीडेट है वो एफिडेविट फाइल करेगा जिसे आपकी प्रॉपर्टी की डिटेल देगा, तो आपके क्रिमिनल केसिस का डिटेल भी देगा। ए डी आर वर्गे जो ग्रुप ने वो लगातार एक काम करते रहे हैं। मैं भी किसी ग्रुप नाल जुड़े रहा जो 2004 हरियाणा असी इस तरह से किया, 2014 भी किया कि इन्होंने बंद के खिलाफ क्रिमिनल केस ने लोगों के ले जाके दसना जिन्हें खिलाफ चार्जिज फ्रेम हुए थे। बट जो कानून हम प्रेजेंट है वो मुताबिक ये डायरेक्शन साहब जी डायरेक्शन तुम गल कर रहे हो, चलो उनका स्वागत करना बनता है। मैं जजमेंट नूं टू दैट एक्सटेंड लीगलिस्टिक तरीके नाल वेखण तो मैं उहदा वेलकम कर वेलकम कर दूं। सवाल यह है किहड़ा दसूगा इश्तिहार ला के कि मैं मुजरिम हां? देखो मैं तुहानूं इसे करके गल कही सी, हुण जदों असीं कोर्ट दी गल सारी पाणा चाहुंदे आ उदों पोलीटिकल पार्टियां ते जिहड़े सोशल एक्टिविस्ट ने उहनां नूं असीं बरी कर दिंदे आ। जजमेंट यह कहिंदी है पहला उन्होंने कहा तुसीं एफिडेविट दोगे, एफिडेविट देने तो बाद गल दे देंदे सी, दसदे नहीं सी एफिडेविट कौन पढ़े, खाने खाली देंदे सीगे या जनता ने कहा, कोर्ट ने कहा भी खाने पूरे होने चाहिए है, तीन तीन बार तुहानूं दसना पवेगा, दसना पवेगा लोगों दी पब्लिक मीडिया इलैक्ट्रॉनिक मीडिया सब तरह जाके दसना पवेगा साडा कैंडीडेट है। जदों पोलीटिकल पार्टियां नूं दसना पै गया तो एक दूजे पोलीटिकल पार्टियां च बहस शुरू होगी
ਤੁਹਾਡੀ ਇਸ ਡਿਬੇਟ ਤੋਂ ਤੇ ਇਸ ਤਰ੍ਹਾਂ ਦੀ ਹੋਰ ਡਿਬੇਟ ਤੋਂ ਜਨਤਾ ਦੇ ਵਿੱਚ ਸਵਾਲ ਹੋਏਗਾ ਤੇ ਪੋਲਿਟਿਕਸ ਜਿਹੜੀ ਹੈ ਇਸੇ ਤਰ੍ਹਾਂ ਅਮਰਜ ਕਰਦੀ ਹੈ, ਇਵੋਲਵ ਇਸੇ ਤਰ੍ਹਾਂ ਕਰਦੀ ਹੈ। ਇੱਕ ਛੋਟਾ ਬ੍ਰੇਕ ਲੈਣਾ ਸਾਰੇ ਕੇਸ ਲੈ ਕੇ ਛੋਟਾ ਬ੍ਰੇਕ ਲੈਣਾ ਸਰ ਸਾਹਿਬ, ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਦਾਗੀਆਂ ਨੂੰ ਟਿਕਟਾਂ ਕਿਉਂ? ਅਸੀਂ ਸਵਾਲ ਇਹ ਕੀਤਾ ਸੀਗਾ, ਦਾਗੀਆਂ ਨੂੰ ਟਿਕਟਾਂ ਜੇ ਪਾਰਟੀਆਂ ਦੇ ਰਹੀਆਂ, ਹੁਣ ਸੁਪਰੀਮ ਕੋਰਟ ਜਿਹੜੀ ਹਦਾਇਤ ਹੈਗੀ ਆ ਕਿ ਸਿਆਸੀ ਦਲ ਆ ਜਿਹੜੇ ਉਹਨਾਂ ਹਦਾਇਤਾਂ ਨੂੰ ਮੰਨਣਗੇ, ਤਿੰਨ ਤਿੰਨ ਵਾਰੀ ਜਿਹੜੇ ਇਸ਼ਤਿਹਾਰ ਦੱਸਣੇ ਹੈਗੇ ਆ, ਦੇਣੇ ਹੈਗੇ ਆ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨ ਮੀਡੀਆ ਤੇ, ਉਹਦੇ ਨਾਲ ਜਿਹੜੀ ਜਾਣਕਾਰੀ ਆ ਸਾਰਿਆਂ ਤੱਕ ਪਹੁੰਚ ਜਾਵੇਗੀ। ਜਾਗਰੂਕਤਾ ਹੀ ਮਕਸਦ ਹੈਗਾ, ਕਿਉਂਕਿ ਜੇ ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡਾ ਨੇਤਾ ਜਿਹੜਾ ਉਹ ਦਾਗੀ ਹੈਗਾ, ਇਹਨੂੰ ਵੋਟ ਦੇਣੀ ਹੈ ਨਹੀਂ ਦੇਣੀ, ਤੁਸੀਂ ਫੈਸਲਾ ਕਰ ਪਾਓਗੇ। ਫਿਰ ਸ਼ਾਇਦ ਜਿਹੜੇ ਇਲੈਕਸ਼ਨ ਰਿਫੋਰਮਸ ਦੀ ਗੱਲ ਆ ਰਹੀ ਹੈ, ਸ਼ਾਇਦ ਉਹਦੇ ਵਿੱਚ ਥੋੜ੍ਹੀ ਜਿਹੀ ਕਾਮਯਾਬੀ ਮਿਲ ਸਕੇ। ਥੋੜ੍ਹਾ ਜਿਹਾ ਪੋਜ਼ਿਟਿਵ ਚੀਜ਼ਾਂ ਹੋ ਰਹੀਆਂ ਹੈਗੀਆਂ, ਇਸ ਦਾ ਸਵਾਗਤ ਕਰਨਾ ਬਣਦਾ। ਗੁਰਦਾਰਾ ਸਾਹਿਬ ਕਹਿ ਰਿਹਾ ਪਰ ਸਵਾਗਤ ਕਰੀਏ ਤਾਂ ਕਰੀਏ ਕਿਵੇਂ, ਬ੍ਰੇਕ ਤੋਂ ਵਾਪਸ ਆ ਕੇ ਇਹੀ ਸਵਾਲ ਪੁੱਛਾਂਗੇ ਜ਼ਰੂਰ। ਸੁਪਰੀਮ ਕੋਰਟ ਦੀ ਦਾਖੀ ਉਮੀਦਵਾਰਾਂ ਨੇ ਦਿੱਤੀਆਂ ਹਦਾਇਤਾਂ ਨੂੰ ਕਿਹੜੀ ਧਿਰ ਮੰਨ ਕੀ? ਗੁਰਪ੍ਰੀਤ ਸੰਧੂ, ਇਹ ਹੁਣ ਤੁਸੀਂ ਵਿਰੋਧ 'ਚ ਬੈਠੇ ਹੋ, ਤੁਸੀਂ ਵੈਲਕਮ ਵੀ ਕਰੋਗੇ, ਤੁਸੀਂ ਗੱਲਾਂ ਬਾਤਾਂ ਵੀ ਕਰੋਗੇ, ਪਰ ਅਸਲ ਵਿੱਚ ਜਦੋਂ ਸੱਤਾ ਧਿਰ ਵਿੱਚ ਹੁੰਦੇ ਹੋ ਉਦੋਂ ਤੁਸੀਂ ਇਹਨਾਂ ਚੀਜ਼ਾਂ ਬਾਰੇ ਕੋਈ ਨਹੀਂ ਸੋਚਦੇ? ਨਹੀਂ ਨਹੀਂ, ਦੇਖੋ ਇਹ ਜਿਹੜੇ ਡਿਸਕਸ਼ਨਸ ਹੁੰਦੇ ਆ ਨਾ ਤੁਹਾਡੇ ਇੱਥੇ, ਇਹ ਮਾਧਿਅਮ ਹੈ ਲੋਕਾਂ ਨੂੰ ਇਹ ਦੱਸਣ ਵਾਸਤੇ ਬਈ ਜਿਹੜੀ ਪਿੱਛੇ ਗਲਤੀਆਂ ਹੋਈਆਂ ਨੇ, ਠੀਕ ਹੈ ਜੀ, ਉਹਨਾਂ ਤੋਂ ਕਿਹੜੀ ਕਿਹੜੀ ਪਾਰਟੀ ਕੀ ਸਿੱਖ ਰਹੀ ਹੈ, ਕਿਉਂਕਿ ਅਲਟੀਮੇਟਲੀ ਜਿਹੜੀ ਗਵਰਨੈਂਸ ਹੈ ਜਾਂ ਇਲੈਕਟਡ ਰੈਪ੍ਰੈਜੈਂਟੇਟਿਵ ਹੈ, ਉਹਨਾਂ ਨੇ ਰੈਪ੍ਰੈਜੈਂਟ ਤਾਂ ਮੁੱਦੇ ਤਾਂ ਲੋਕਾਂ ਦੇ ਕਰਨੇ ਆ ਨਾ, ਅਤੇ ਵੋਟਾਂ ਵੀ ਲੋਕ ਹੀ ਪਾਉਂਦੇ ਆ, ਠੀਕ ਹੈ। ਕੁਐਸਚਨ ਇਹ ਹੈ ਵੀ ਲੋਕਲ ਜਿਹੜਾ ਵੋਟਰ ਹੈ, ਚਾਹੇ ਉਹ ਪਾਰਲੀਮੈਂਟ ਦੇ ਵਿੱਚ ਹੋਵੇ, ਚਾਹੇ ਵਿਧਾਨ ਸਭਾ 'ਚ ਹੋਵੇ, ਚਾਹੇ ਉਹ ਕਿਸੇ ਕਿਸਮ ਦੀ ਇਲੈਕਟੋਰਲ ਪ੍ਰੋਸੈਸ 'ਚ ਹੋਵੇ, ਉਹਨੂੰ ਪਤਾ ਹੁੰਦਾ ਵੀ ਜਿਹੜੇ ਬੰਦੇ ਨਾਲ ਜਿਹੜਾ ਬੰਦਾ ਇਹ ਬੰਦਾ ਠੀਕ ਨਹੀਂ ਗਾ, ਇਹ ਕਾਨੂੰਨ ਨੂੰ ਪਤਾ ਹੋਵੇ ਚਾਹੇ ਨਾ ਹੋਵੇ, ਪਾਰਟੀਆਂ ਲੁਕਾਉਣ, ਲੇਕਿਨ ਲੋਕਲ ਬੰਦਿਆਂ ਨੂੰ ਪਤਾ ਹੁੰਦਾ, ਠੀਕ ਹੈ ਜੀ। ਹੁਣ ਇਲੈਕਸ਼ਨ ਕਮਿਸ਼ਨ ਨੇ ਇੱਕ ਨੋਟਾ ਦੀ ਪ੍ਰੋਵੀਜ਼ਨ ਦਿੱਤੀ ਹੈ, ਸੋ ਲੋਟ ਆਫ ਪੀਪਲ ਆਰ ਡੂਇੰਗ ਨੋਟਾ ਲਾਓ, ਜਿਹੜੇ ਕੰਸੈਂਸ਼ੀਅਸ ਨੇ ਕਿ ਯਾਰ ਇਹਨਾਂ ਦੇ ਪਿਤਾ ਜੀ ਦਾ ਕੈਂਡੀਡੇਟ ਹੈ ਨਹੀਂ, ਕੋਈ ਪਾਰਟੀਆਂ ਨੂੰ ਛੱਡੋ, ਨੋਟਾ ਹੀ ਲਾਓ, ਠੀਕ ਹੈ। ਇਹ ਇੱਕ ਪੋਜ਼ਿਟਿਵ ਚੀਜ਼ ਸ਼ੁਰੂ ਕੀਤੀ ਸੀ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਵੀ ਸੁਪਰੀਮ ਕੋਰਟ ਨੇ ਇੰਨਾ ਕੁਛ ਕਿਹਾ ਇਹਦੇ ਵਿੱਚ, ਪਾਰਲੀਮੈਂਟ ਕਾਨੂੰਨ ਬਣਾਵੇ, ਪਾਰਲੀਮੈਂਟ ਕਰੇ, ਪਾਰਟੀਆਂ ਪਬਲਿਸਾਈਜ਼ ਕਰਨ, ਇਸ਼ਤਿਹਾਰ ਲਾਉਣ, ਕੈਂਡੀਡੇਟ ਵੀ ਲਾਵੇ, ਪਾਰਟੀਆਂ ਵੀ ਲਾਉਣ, ਇਹ ਤਾਂ ਵਿਸ਼ਫੁਲ ਥਿੰਕਿੰਗ ਹੈ। ਜਿਹੜੇ ਪਹਿਲਾਂ ਹੀ ਬੇਈਮਾਨ ਨੇ, ਜਿਹੜੇ ਪਹਿਲਾਂ ਕ੍ਰਿਮੀਨਲ ਨੇ, ਔਰ ਕ੍ਰਿਮੀਨਲ ਹੋ ਕੇ ਤਾਕਤ ਦੇ ਵਿੱਚ ਆਏ ਹੋਏ, ਉਹ ਕਿਉਂ ਲਾਉਣਗੇ ਉਹ? ਕਿਉਂਕਿ ਉਹਨਾਂ 'ਤੇ ਬਾਈਂਡਿੰਗ ਤਾਂ ਕੁਛ ਹੈ ਨਹੀਂ ਇਹਦੇ 'ਚ, ਇਹਦੇ 'ਚ ਕੰਸੈਸ਼ਨ ਜ਼ਿਆਦਾ ਦਿੱਤੇ ਆ, ਬੰਦਿਸ਼ ਘੱਟ ਹੈ ਜੋ ਹੈ। ਦੂਜੀ ਗੱਲ, ਕਿਉਂ ਨਹੀਂ ਜਿਹੜੀ ਵਿਜੀਲੈਂਸ, ਸੋਰੀ ਸਾਡੀ ਇਲੈਕਸ਼ਨ ਕਮਿਸ਼ਨ ਹੈ ਇੱਕ ਆਟੋਨੋਮਸ ਬਾਡੀ ਹੈ, ਕਿਉਂ ਨਹੀਂ ਉਹਨੂੰ ਆਥੋਰਾਈਜ਼ ਜਾਂ ਪਾਵਰ ਕਰ ਸਕਦੀ ਗਵਰਨਮੈਂਟ ਜਾਂ ਸੁਪਰੀਮ ਕੋਰਟ ਹੀ ਕੋਈ ਜੱਜਮੈਂਟ ਇੱਦਾਂ ਦੇ ਦਿੰਦਾ ਵੀ ਸੀਵੀ ਦੀ ਇਲੈਕਸ਼ਨ ਕਮਿਸ਼ਨ ਵਿਲ ਸਕਰੂਟਨਾਈਜ਼ ਦੀ ਪੇਪਰਸ ਐਂਡ ਡਿਸਾਈਡ ਕਿ ਆਹ ਬੰਦੇ ਜਿਹੜੇ ਆ ਦੇ ਸ਼ੁੱਡ ਨਾਟ ਬੀ ਪਾਰਟ ਆਫ ਦੀ ਇਲੈਕਟੋਰਲ ਪ੍ਰੋਸੈਸ। ਹਾਲਾਂਕਿ ਇਹ ਵੀ ਬਹੁਤ ਇੱਕ ਜ਼ਿਆਦਾ ਵੱਡੀ ਗੱਲ ਹੈ ਨਾ, ਪਹਿਲਾਂ ਜਿਹੜੀ ਚੀਜ਼ਾਂ ਹੈਗੀਆਂ 2 ਸਾਲ ਦੀ ਸਜ਼ਾ ਹੋਣ ਤੇ ਉਹ ਤਾਂ ਹੈ ਸੀ, ਉਹ ਫਿਰ ਕੰਸੈਸ਼ਨ ਹੈ। ਮੈਨੂੰ ਇਹ ਦੱਸੋ ਵੀ ਮੈਂ ਚੋਰੀ 10 ਰੁਪਏ ਦੀ ਕੀਤੀ ਜਾਂ 10 ਕਰੋੜ ਦੀ ਕੀਤੀ, ਕੀਤੀ ਤਾਂ ਮੈਂ ਚੋਰੀ ਹੈ ਨਾ, ਤੇ ਉਹ ਤੇ ਮੈਨੂੰ 10 ਰੁਪਏ ਉਹਨੇ ਮਾਫੀ ਕਿਉਂ ਹੋਵੇ? ਠੀਕ ਹੈ, ਤੁਸੀਂ ਹੁਣ ਇਹਦਾ ਅੱਧਾ ਜਿਆਦਾ ਸਵਾਗਤ ਕਰਦੇ ਹੋ, ਕੀ ਕਰਦੇ ਹੋ ਫਿਰ? ਅਸੀਂ ਪੂਰਾ ਸਵਾਗਤ ਕਰਦੇ ਹਾਂ, 100% ਪੂਰਾ ਸਵਾਗਤ ਕਰਦੀ ਹੈ ਕਾਂਗਰਸ ਪਾਰਟੀ ਦਾ, ਔਰ ਅਸੀਂ ਇਸ ਚੀਜ਼ ਦੇ ਉੱਤੇ ਕਮਿਟ ਕਰਦੇ ਹਾਂ ਦੈਟ ਵੀ ਵਿਲ ਥਿੰਕ ਔਨ ਦਿਸ ਐਂਡ ਵੀ ਵਿਲ ਟ੍ਰਾਈ ਆਰ ਬੈਸਟ ਕਿ ਕ੍ਰਿਮੀਨਲ ਜਿਹੜੇ ਆ ਦੇ ਸ਼ੁੱਡ ਬੀ ਕੈਪਟ ਆਊਟ ਆਫ ਪਾਰਲੀਮੈਂਟ, ਆਊਟ ਆਫ ਵਿਧਾਨ ਸਭਾ। ਅਜੀਬ ਦਰਾ, ਮੈਨੂੰ ਸਵਾਲ ਤੁਹਾਡੇ ਤੇ ਹੈਗਾ ਇੱਕ, ਜਿਹੜੀ ਗੱਲ ਕੋਰਟ ਨੇ ਕਹੀ ਹੈ ਕਿ ਤਿੰਨ ਤਿੰਨ ਵਾਰੀ ਤੁਹਾਨੂੰ ਦੱਸਣਾ ਪਵੇਗਾ, ਸਵਾਲ ਹੈਗਾ, ਮੈਂ ਮੀਡੀਆ 'ਤੇ ਵੀ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਜਿਹੜਾ ਮੀਡੀਆ ਹੈਗਾ, ਪ੍ਰਿੰਟ ਮੀਡੀਆ, ਇਲੈਕਟ੍ਰੋਨ ਮੀਡੀਆ, ਉਹ ਕਿੰਨੀ ਸਪੇਸ ਦਊਗਾ ਇਹਨਾਂ ਇਸ਼ਤਿਹਾਰਾਂ ਨੂੰ, ਕਿੰਨਾ ਕੁਛ ਦੱਸਣਾ ਪਵੇਗਾ, ਮੈਨੂੰ ਉਹ ਥੋੜ੍ਹਾ ਜਿਹਾ ਸਮਝਾ ਦਿਉ, ਇਹ ਕਿਵੇਂ ਹੋਊਗਾ? ਸਰ, ਤੁਸੀਂ ਨਾ ਜਿਹੜੀ ਸਾਮਾਨਿਆ ਤੌਰ 'ਤੇ ਦਿਸਦੀ ਹੈ ਉਸ ਤੋਂ ਉਲਟ ਗੱਲ ਕਰ ਰਹੇ ਹੋ। ਇਲੈਕਟ੍ਰੋਨ ਮੀਡੀਆ ਅਤੇ ਅਖਬਾਰ ਕਿੰਨਾ ਸਪੇਸ ਦੇਗਾ ਵਿਗਿਆਪਨ ਨੂੰ? ਇਹ ਤਾਂ ਇੱਥੇ ਸੰਕਟ ਇਹ ਨਹੀਂ ਗਾ ਕਿ ਵਿਗਿਆਪਨ ਨੂੰ ਸਪੇਸ ਨਹੀਂ ਦਿੰਦੇ, ਸੰਕਟ ਇਹ ਕਿ ਪੇਡ ਨਿਊਜ਼ ਚਲਾਉਂਦੇ ਨੇ ਨਿਊਜ਼ ਕਹਿ ਕੇ, ਇਸ ਕਰਕੇ ਜਦੋਂ ਦੱਸਣਾ ਚਾਹਣਗੀਆਂ ਪਾਰਟੀਆਂ ਤੇ ਤੁਹਾਨੂੰ ਦੱਸਣਾ, ਇਹਦਾ ਮਤਲਬ ਤੁਸੀਂ ਪਬਲਿਸਾਈਜ਼ ਕਰਨਾ ਹੈ। ਇਟ ਇਜ਼ ਨਾਟ ਕਿ ਤੁਹਾਨੂੰ ਟੀਵੀ ਤੇ ਬੁਲਾ ਕੇ ਕੋਈ ਬਿਠਾ ਕੇ ਕਹੇਗਾ ਆਪਦੇ ਕੈਂਡੀਡੇਟ ਬਾਰੇ ਦੱਸ ਦਿਓ, ਇਟ ਇਜ਼ ਦੇ ਵੀ ਕਹਿ ਰਹੇ ਹੋ ਕਿ ਪੇਡ ਨਿਊਜ਼ ਨੂੰ ਉਤਸ਼ਾਹਿਤ ਕਰ ਰਿਹਾ ਹੈ ਇਹ ਚੀਜ਼ਾਂ? ਨਹੀਂ ਨਹੀਂ ਨਹੀਂ, ਪੇਡ ਨਿਊਜ਼ ਨਹੀਂ ਕਰ ਰਿਹਾ, ਬਿਲਕੁਲ ਮੈਂ ਕਹਿ ਰਿਹਾ ਜਿੱਥੇ ਪੇਡ ਨਿਊਜ਼ ਨੂੰ ਐਡਵਰਟਾਈਜ਼ਮੈਂਟ ਦੇ ਤੌਰ ਤੇ, ਪੇਡ ਨਿਊਜ਼ ਨੂੰ ਨਿਊਜ਼ ਕਹਿ ਕੇ ਛਾਪ ਰਿਹਾ ਹੋਵੇ, ਉੱਥੇ ਵਿਗਿਆਪਨ ਦੇ ਤੌਰ ਤੇ ਕਿਉਂ ਨਹੀਂ ਛਾਪੇਗਾ? ਵਿਗਿਆਪਨ ਤਾਂ ਮੀਡੀਆ ਦਾ ਹਿੱਸਾ ਹੈ ਨਾ। ਨਹੀਂ, ਫਿਰ ਸਪੇਸ ਕਿੰਨੀ ਮਿਲੇਗੀ, ਸਵਾਲ ਇਹ ਹੈ ਵਿਗਿਆਪਨ ਨੂੰ? ਹਾਂ, ਸਪੇਸ ਕਿੰਨੀ ਮਿਲੂਗੀ, ਕਿਉਂਕਿ ਅਖਬਾਰਾਂ ਵਿੱਚ ਉਹਦਾ ਇਸ਼ਤਿਹਾਰ ਲੱਗਦਾ, ਤੁਸੀਂ ਅਖਬਾਰਾਂ 'ਚ ਕੰਮ ਕਰ ਚੁੱਕੇ ਹੋ ਗੁਰਦਾਰਾ ਸਾਹਿਬ, ਉੱਥੇ ਕਿੰਨੀ ਸਪੇਸ ਮਿਲਦੀ ਹੈ ਤੇ ਕਿੰਨਾ ਇਸ਼ਤਿਹਾਰ ਦਾ ਉਹ ਜਿਹੜਾ ਰੱਖਿਆ ਜਾਂਦਾ? ਸਰ, ਟ੍ਰੈਜਡੀ ਹੈ ਕਿ ਸਾਡੇ ਅਖਬਾਰਾਂ ਦੇ ਫਰੰਟ ਪੇਜ ਪੂਰੇ ਦੇ ਪੂਰੇ ਪਹਿਲੇ 3 ਪੇਜ ਵਿਗਿਆਪਨ ਨਾਲ ਭਰੇ ਹੁੰਦੇ ਨੇ। ਤੁਸੀਂ ਇਹ ਤਾਂ ਗੱਲ ਛੱਡੋ, ਇਹ ਮੀਡੀਆ ਵੱਲ ਚਲੀ ਜਾਏਗੀ, ਆਈ ਐਮ ਨਾਟ ਟਾਕਿੰਗ ਅਬਾਊਟ ਦੈਟ। ਮੈਂ ਕਹਿ ਰਿਹਾ ਕੋਰਟ ਨੇ ਕਿਹਾ ਪਾਰਟੀਆਂ ਪਬਲਿਸਾਈਜ਼ ਕਰਨਗੀਆਂ, 3-3 ਵਾਰ ਕਰਨਗੀਆਂ, ਬੇਸਿਕ ਆਈਡੀਆ ਹੀ ਲੋਕਾਂ ਤੱਕ ਗੱਲ ਜਾਵੇ ਕਿ ਮੇਰਾ ਆਹ ਉਮੀਦਵਾਰ ਹੈ ਸਾਡੀ ਪਾਰਟੀ ਦਾ,
कि जी नहीं हो सकता ये पूरे साडा जिहड़ा कॉन्स्टिट्यूशनल फ्रेमवर्क है ओदे उल्ट होनी सी जिहदे करके सुप्रीम कोर्ट ने नहीं कहा तुसीं इस नूं बेसिकली ध्यान रखो बट सुप्रीम कोर्ट ने जिहड़ी चर्चा नूं जन्म देता है जिहड़ी पोलिटिकल चर्चा दे तौर ते आएगी मोरओवर तुहानूं लगदा कि इस नाल प्रेशर बिल्टअप होवेगा सर कि प्रेशर बिल्टअप होवेगा विमर्श बनेगा तीजी गल जे पार्टियां नहीं करनगियां फिर ते जजमेंट दी वायोलेशन है ना ਹੁਣ ਤਾਂ ਨਹੀਂ ਕਰ ਸਕਦੀ ਕੋਰਟ ਪਰ ਕੱਲ ਨੂੰ ਕੋਈ ਪਾਰਟੀ ਸਪੋਜ਼ ਇਹਨਾਂ ਦੀ ਪਾਰਟੀ ਨਹੀਂ ਕਰਦੀ ਤੇ ਫਿਰ ਤਾਂ ਮੈਂ ਕੋਰਟ ਜਾ ਕੇ ਕਹਿ ਸਕਦਾ ਨਾ ਕਿ ਤੁਹਾਡੀ ਡਾਇਰੈਕਟ ਵਾਇਲੇਸ਼ਨ ਹੋ ਰਹੀ ਇਹਨਾਂ ਦੀ ਪਾਰਟੀ ਦਾ ਤਾਂ ਪਟੀਸ਼ਨਰ ਵੀ ਹੈਗਾ ਇਹਨਾਂ ਦੀ ਪਾਰਟੀ ਦਾ ਪਟੀਸ਼ਨਰ ਵੀ ਹੈਗਾ ਹੈਗਾ ਦੈਟਸ ਰਾਈਟ ਪਰ ਇਹ ਪਾਰਟੀ ਇਹਨਾਂ ਦਾ ਮਤਲਬ ਕੋਈ ਵੀ ਪਾਰਟੀ ਜੇ ਨਹੀਂ ਕਰਦੀ ਤੇ ਕੋਈ ਵੀ ਬੰਦਾ ਕੋਰਟ 'ਚ ਜਾ ਕੇ ਕਹਿ ਸਕਦਾ ਕਿ ਇਹ ਤੁਹਾਡੀ ਡਾਇਰੈਕਸ਼ਨ ਸੀ ਇਸ ਪਾਰਟੀ ਨੇ ਵਾਇਲੇਟ ਕੀਤੀ ਹੈ ਠੀਕ ਹੈ ਦੈਨ ਕੋਰਟ ਟੇਕ ਐਕਸ਼ਨ ਹੁੰਦਾ ਠੀਕ ਹੈ ਜਗਤਾਰ ਸਿੰਘ ਜਿਹੜਾ ਤੁਹਾਡੀ ਪਾਰਟੀ ਤੇ ਹੁਣ ਇਹ ਸਵਾਲ ਬੀਜੇਪੀ ਨੇ ਚੁੱਕਿਆ ਸੀਗਾ ਕਿ ਤੁਹਾਡੀ ਪਾਰਟੀ ਹੈ ਸੱਤਾ ਬਦਲਣ ਸਿਆਸਤ ਬਦਲਣ ਲਈ ਆਈ ਸੀਗੀ ਸਵਾਲ ਇਹ ਹੈਗਾ ਤੁਹਾਡੇ ਮੈਂਬਰ ਵੱਲੋਂ ਕੋਈ ਪ੍ਰਾਈਵੇਟ ਬਿੱਲ ਲਿਆਂਦਾ ਜਾ ਸਕਦਾ ਇਸ ਮੁੱਦੇ ਤੇ ਇਹ ਕਹਿ ਰਹੀ ਹੈ ਗਰੇਵਾਲ ਸਾਹਿਬ ਦੇਖੋ ਇਹਨਾਂ ਨੇ ਆਪਦੇ ਤੋਂ ਪੱਲਾ ਚਾੜ ਲਿਆ ਨਹੀਂ ਨਹੀਂ ਇਹਨਾਂ ਦੀ ਗਰੇਵਾਲ ਸਾਹਿਬ ਦੀ ਉਸ ਗੱਲ ਦਾ ਕੋਈ ਮਤਲਬ ਨਹੀਂ ਨਿਕਲਦਾ ਹਾਂ ਸਾਡੇ ਸਿਰਫ 4 ਮੈਂਬਰ ਸੀਗੇ ਉੱਥੇ ਉਸ ਵੇਲੇ ਹੁਣ 7 ਹੈਗੇ ਆ ਹਾਂ ਪਾਰਲੀਮੈਂਟ ਦੇ ਵਿੱਚ ਤਿੰਨ ਰਾਜ ਸਭਾ ਚ ਤੁਹਾਡੇ ਹਾਂਜੀ ਹਾਂਜੀ ਤੇ ਮੇਰਾ ਮਤਲਬ ਭਈ ਉਹ ਅਸੀਂ ਜਿੰਨੇ ਵੀ ਮੁੱਦੇ ਜੋ ਵੀ ਹੈਗਾ ਅਸੀਂ ਚੱਕਦੇ ਆ ਕੋਈ ਸਾਡੇ ਮੁੱਦਾ ਨਾ ਚੱਕਣ ਕਰਕੇ ਥੋੜੋ ਗੱਲ ਰੁਕੀ ਹੋਈ ਹੈ ਦੇਖੋ ਇਹ ਤਾਂ ਬਹੁਤ ਜੇ ਹੁਣ ਤੁਸੀਂ ਪਹਿਲ ਕਰ ਲਓ ਤਾਂ ਇਹਦਾ ਮਤਲਬ ਨੈਸ਼ਨਲ ਲੈਵਲ ਦੀ ਗੱਲ ਹੈਗੀ ਆ ਇਹ ਜਿਹੜੀਆਂ ਵੱਡੀਆਂ ਪਾਰਟੀਆਂ ਆ ਉਹਨਾਂ ਨੂੰ ਇਹ ਪਹਿਲ ਕਰਨੀ ਪੈਣੀ ਆ ਅਸੀਂ ਤਾਂ ਕਰ ਹੀ ਰਹੇ ਆ ਅਸੀਂ ਤਾਂ ਪਹਿਲਾਂ ਇਹਨਾਂ ਚੀਜ਼ਾਂ ਦੇ ਖਿਲਾਫ ਬੋਲ ਰਹੇ ਆ ਬ੍ਰੇਕ 'ਚ ਪੁੱਛ ਲਿਓ ਫੋਨ ਕਰਕੇ ਦਿੱਲੀ ਨਹੀਂ ਨਹੀਂ ਹੋ ਸਕਦੀ ਹੈ ਨਹੀਂ ਇਹ 'ਚ ਪੁੱਛਣ ਦੀ ਕੋਈ ਗੱਲ ਨਹੀਂ ਹੈ ਚਲੋ ਤੁਸੀਂ ਲਾਈਟ ਮੂਡ 'ਚ ਕਹਿ ਰਹੇ ਹੋ ਠੀਕ ਹੈ ਨਹੀਂ ਨਹੀਂ ਲਾਈਟ ਮੂਡ 'ਚ ਨਹੀਂ ਕਿਉਂਕਿ ਪਾਰਟੀ ਦੀ ਮਜਬੂਰੀਆਂ ਹੁੰਦੀਆਂ ਨਹੀਂ ਨਹੀਂ ਸਾਡੀ ਕੋਈ ਮਜਬੂਰੀ ਨਹੀਂ ਹੈ ਫੈਸਲੇ ਦਿੱਲੀ ਨੇ ਕਰਨੇ ਕੋਈ ਮਜਬੂਰੀ ਨਹੀਂ ਹੈ ਮਜਬੂਰੀਆਂ ਉਹਨਾਂ ਦੀਆਂ ਆ ਜਿਨ੍ਹਾਂ ਨੇ ਕ੍ਰਿਮੀਨਲ ਕਾਰਵਾਈਆਂ ਕਰ ਕਰਕੇ ਪਾਵਰ ਚ ਆਏ ਆ ਔਰ ਧਨ ਇਕੱਤਰ ਕੀਤਾ ਤੇ ਆਪਣੇ ਕ੍ਰਿਮੀਨਲ ਕੇਸ ਜਿਹੜੇ ਫਾਈਲ ਕਰਾ ਲਿਆ ਪਾਵਰ ਚ ਆ ਕੇ ਹੁਣ ਮੈਂ ਇੱਥੇ ਇਸ ਗੱਲ ਨੂੰ ਉਸ ਡਿਟੇਲ ਦੇ ਪਾਸੇ ਨਹੀਂ ਲੈ ਕੇ ਜਾਣਾ ਚਾਹੁੰਦਾ ਆਪਾਂ ਉਹ ਲੀਗਲ ਪਾਸੇ ਹੀ ਇਸ ਗੱਲ ਨੂੰ ਰੱਖੀਏ ਭਈ ਗੱਲ ਜਿਹੜੀ ਆ ਕਾਨੂੰਨ ਵੀ ਉਹਨਾਂ ਨੂੰ ਬਣਾਉਣ ਨੂੰ ਕਿਹਾ ਜਾ ਰਿਹਾ ਵੈਸੇ ਤਾਂ ਜੋ ਅਦਾਲਤ ਦਾ ਫੈਸਲਾ ਆਇਆ ਹੈ ਇਟ ਇਜ਼ ਏ ਰਾਈਟ ਸਟੈਪ ਇਨ ਦਾ ਰਾਈਟ ਡਾਇਰੈਕਸ਼ਨ ਜਿਸ ਤਰ੍ਹਾਂ ਗੁਦਾਰਾ ਸਾਹਿਬ ਨੇ ਕਿਹਾ ਹੈ ਭਈ ਇਹ ਗੱਲ ਤਾਂ ਚੱਲੀ ਆ ਭਾਵੇਂ ਇਮੀਡੀਏਟਲੀ ਇਨਫੋਰਸ ਨਹੀਂ ਹੋ ਸਕਦਾ ਕੱਲ ਨੂੰ ਕੰਟੈਂਪਟ ਆਫ ਕੋਰਟ ਵਗੈਰਾ ਕੁਛ ਨਾ ਕੁਛ ਕਿਸੇ ਪਾਸੇ ਨੂੰ ਡਿਸਕਸ਼ਨ ਚੱਲਦੀ ਹੈ ਨਹੀਂ ਤਾਂ ਡਾਕੂਆਂ ਨੂੰ ਜਾਂ ਕ੍ਰਿਮੀਨਲਸ ਨੂੰ ਕਹਿਣਾ ਤੁਸੀਂ ਆਪਣੇ ਖਿਲਾਫ ਆਪੇ ਕਾਨੂੰਨ ਬਣਾਓ ਵੀ ਤੁਹਾਡਾ ਇਸ਼ਤਿਹਾਰ 'ਚ ਅਖਬਾਰ 'ਚ ਇਸ਼ਤਿਹਾਰ ਆਇਆ ਕਰੂਗਾ ਕਿੱਥੋਂ ਬਣਾਉਣਗੇ ਉਹ ਲਾਸਟ ਮੂਮੈਂਟ ਤੱਕ ਟਾਲਣ ਦੀ ਕੋਸ਼ਿਸ਼ ਕਰਨਗੇ ਇੱਕ ਹੋਰ ਗੱਲ ਹੈ ਜਿਹੜੀ ਕੋਰਟ ਦੇ ਧਿਆਨ 'ਚ ਨਹੀਂ ਲਿਆਂਦੀ ਜਾ ਸਕਦੀ ਸੀ ਜਾਂ ਨਹੀਂ ਆਈ ਉੱਥੇ ਇਹ ਇੰਸਟੀਚਿਊਟ ਇੱਦਾਂ ਦਾ ਬਣ ਗਿਆ ਪੋਲੀਟਿਕਸ ਦਾ ਇਸੇ ਕਰਕੇ ਮੈਂ ਚਾਹੁੰਦਾ ਵੀ ਇੱਥੇ ਸਾਫ਼ ਬੰਦੇ ਨੂੰ ਪੋਲੀਟਿਕਸ 'ਚ ਐਂਟਰ ਹੋਣਾ ਚਾਹੀਦਾ ਜਿਹੜੇ ਬੰਦੇ ਨਹੀਂ ਕ੍ਰਿਮੀਨਲ ਹੁੰਦੇ ਉਹ ਪੋਲੀਟਿਕਸ 'ਚ ਆ ਕੇ ਕ੍ਰਿਮੀਨਲ ਹੋ ਜਾਂਦੇ ਆ ਜਿਸ ਤਰ੍ਹਾਂ ਲੋੜ ਤੋਂ ਵੱਧ ਧਨ ਇਕੱਤਰ ਕੀਤਾ ਆਪਣੇ ਸਾਧਨਾਂ ਤੋਂ ਵੱਧ ਕਿੰਨੇ ਮੰਤਰੀ ਕਿੰਨੇ ਉੱਪਰ ਸੈਂਟਰ ਲੈਵਲ ਤੇ ਵੀ ਜਾਂ ਸੂਬਿਆਂ ਦੇ ਲੈਵਲ ਤੇ ਵੀ ਉਹ ਵੀ ਤਾਂ ਕ੍ਰਿਮੀਨਲ ਕਾਰਵਾਈ ਹੈ ਇੱਕ ਔਰ ਉਹਨਾਂ ਕੇਸਾਂ 'ਚੋਂ ਤੁਸੀਂ ਜਨਰਲਾਈਜ਼ ਕਰ ਰਹੇ ਹੋ ਜਾਂ ਸਪੈਸੀਫਿਕ ਕਰ ਰਹੇ ਹੋ ਸਪੈਸੀਫਿਕ ਵੀ ਹੈ ਜਨਰਲਾਈਜ਼ ਵੀ ਕਰ ਰਹੇ ਹੋ ਇੱਕ ਮਿੰਟ ਮੈਂ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜੇ ਕ੍ਰਿਮੀਨਲ ਨਹੀਂ ਹੁੰਦੇ ਪੋਲੀਟਿਕਸ 'ਚ ਆ ਕੇ ਕ੍ਰਿਮੀਨਲ ਬਣ ਜਾਂਦੇ ਆ ਹਾਂ ਮੈਂ ਕਹਿੰਦਾ ਜਿਸ ਤਰ੍ਹਾਂ ਦੇ ਲੋਕ ਕ੍ਰਿਮੀਨਲ ਜਿਹੜੇ ਲੋਕ ਇਸ ਵੇਲੇ ਪੋਲੀਟਿਕਸ 'ਚ ਆ ਰਹੇ ਆ ਸਾਰੇ ਨਹੀਂ ਮੈਂ ਕਹਿੰਦਾ ਇਦਾਂ ਕਰਦੇ ਆ ਇਸੇ ਕਰਕੇ ਮੈਂ ਕਹਿ ਰਿਹਾ ਸਾਫ਼ ਛਵੀ ਵਾਲੇ ਪੜ੍ਹੇ ਲਿਖੇ ਬੰਦਿਆਂ ਨੂੰ ਜੋ ਮੈਂ ਮਿਸ਼ਨ ਦੇ ਤੌਰ ਤੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਉਹਨਾਂ ਨੂੰ ਪੋਲਿਟਿਕਸ 'ਚ ਐਂਟਰ ਹੋਣਾ ਚਾਹੀਦਾ ਠੀਕ ਇਹ ਇੱਕ ਰਾਈਟ ਡਾਇਰੈਕਸ਼ਨ ਹੈ ਜਿਹੜਾ ਅਸੀਂ ਇਨਕਰੇਜ ਕਰਦੇ ਹਾਂ ਠੀਕ ਹੈ ਹਰਜੀਤ ਸਿੰਘ ਅਰੇ ਗੁਰਦਾਰ ਸਾਹਿਬ ਆ ਰਿਹਾ ਹਰਜੀਤ ਸਿੰਘ ਗਰੇਵਾਲ ਤੁਹਾਡੀ ਪਾਰਟੀ ਕੱਲੀ ਤੁਹਾਡੀ ਪਾਰਟੀ ਮੈਂ ਬਾਕੀ ਪਾਰਟੀ ਦੀ ਗੱਲ ਕੱਲੀ ਤੁਹਾਡੀ ਪਾਰਟੀ ਇਸ ਗੱਲ ਤੇ ਮੰਥਨ ਕਰੇਗੀ ਕਿ ਜੇ 186 ਐਮਪੀ ਦਾਗੀ ਪਹੁੰਚ ਗਿਆ ਪਿਛਲੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਸਵਾਲ ਇਹ ਹੈ ਕਿ ਤੁਹਾਡੀ ਪਾਰਟੀ ਸੋਚੂਗੀ ਕਿ ਹੁਣ ਕਿਹੜੇ ਬੰਦੇ ਨੂੰ ਟਿਕਟ ਦੇਣੀ ਹੈ ਇਹਦਾ ਜੇ ਟਿਕਟ ਦੇਣੀ ਹੈ ਤਾਂ ਐਨਾ ਹੋਏ ਇਸ਼ਤਿਹਾਰ ਵੀ ਦੇਣਾ ਪੈ ਜੇ ਨਾਲ ਸੋਚੇਗੀ ਪਾਰਟੀ ਕਿ ਨਹੀਂ ਸੋਚੇਗੀ ਬਿਲਕੁਲ ਇਹ ਸਾਰੀਆਂ ਪਾਰਟੀਆਂ ਨੂੰ ਹੀ ਸੋਚਣਾ ਪਏਗਾ ਜੋ ਸੁਪਰੀਮ ਕੋਰਟ ਨੇ ਕਿਹਾ ਜੇ ਉਹਦੀਆਂ ਇੱਕ ਤਰ੍ਹਾਂ ਦੀਆਂ ਜੋ ਸੁਪਰੀਮ ਕੋਰਟ ਜ਼ਿਆਦਾ ਜ਼ਿਆਦਾ ਇਸ ਵਿਸ਼ੇ 'ਤੇ ਕਰ ਸਕਦੀ ਸੀ ਸਬਜੈਕਟ 'ਤੇ ਉਹ ਉਸਨੇ ਕੀਤਾ ਗੁਰਦਾਰਾ ਸਾਹਿਬ ਨੇ ਵੀ ਕਲੈਰਿਟੀ ਕਰਤੀ ਕਿ ਇੱਕ ਦੂਜੇ ਦੇ ਮਸਲਿਆਂ 'ਚ ਦਖਲ ਨਹੀਂ ਦਿੰਦੇ ਅਤੇ ਇਹ ਜਿਹੜਾ ਸੁਪਰੀਮ ਕੋਰਟ ਨੇ ਗੱਲਾਂ ਕਹੀਆਂ ਨੇ ਇਹ ਇਸ਼ਤਿਹਾਰ ਵੀ ਪਾਰਟੀਆਂ ਨੂੰ ਦੇਣੇ ਪੈਣੇ ਆ ਔਰ ਇਹ ਜਾਣਕਾਰੀਆਂ ਵੀ ਦੇਣੀਆਂ ਪੈਣੀਆਂ ਨੇ ਔਰ ਇਹ ਗਾਈਡਲਾਈਨਸ ਬਣ ਜਾਣੀਆਂ ਨੇ ਇੱਕ ਤਰ੍ਹਾਂ ਨਾਲ ਔਰ ਮੈਂ ਤਾਂ ਇਹਦੇ 'ਤੇ ਇਹ ਸਮਝਦਾ ਮੇਰੀ ਪਾਰਟੀ ਸਾਫ਼ ਸੁਥਰੀ ਰਾਜਨੀਤੀ ਦੇ ਹੱਕ 'ਚ ਆ ਔਰ ਅਸੀਂ ਇਹ ਸਮਝਦੇ ਹਾਂ ਕਿ ਇਹਦੇ 'ਤੇ ਕਾਨੂੰਨ ਬਣਨਾ ਚਾਹੀਦਾ ਠੀਕ ਹੈ ਔਰ ਇਹਦੇ ਲਈ ਸਾਡੀ ਪਾਰਟੀ ਪ੍ਰਯਾਸ ਵੀ ਕਰੇ ਠੀਕ ਹੈ ਅਰਜੀ ਗੁਰਦਾਰਾ ਸਾਹਿਬ ਇੱਕ ਪਾਸੇ ਇੱਕ ਦੇਸ਼ ਵਿੱਚ ਚਰਚਾ ਚੱਲ ਰਹੀ ਹੈ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਇਹ ਲੋਕਤੰਤਰ ਦੀ ਮਜ਼ਬੂਤੀ ਵੱਲ ਇੱਕ ਸੁਪਰੀਮ ਕੋਰਟ ਦਾ ਅਹਿਮ ਕਦਮ ਮੰਨਿਆ ਜਾ ਸਕਦਾ ਇਸ ਨੂੰ ਕਿ ਨਹੀਂ ਮੈਂ ਤੁਹਾਨੂੰ ਪਹਿਲਾਂ ਜਿਹੜੀ ਰੈਲੇਵੈਂਟ ਡਾਇਰੈਕਸ਼ਨ ਉਹ ਪੜ੍ਹਦੇ ਹਾਂ ਪੜ੍ਹ ਦੋ ਦ ਕੈਂਡੀਡੇਟ ਐਜ਼ ਵੈਲ ਐਜ਼ ਦਾ ਇਹ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈ ਡਾਇਰੈਕਸ਼ਨ 5 ਦ ਡਾਇਰੈਕਸ਼ਨ ਕੈਂਡੀਡੇਟ ਐਜ਼ ਵੈਲ ਐਜ਼ ਦਾ ਕੰਸਰਨਡ ਪੋਲੀਟੀਕਲ ਪਾਰਟੀ ਸ਼ੈਲ ਇਸ਼ੂ ਅ ਡਿਕਲੇਰੇਸ਼ਨ ਘੋਸ਼ਣਾ ਕਰੇਗੀ ਇਨ ਦਾ ਵਾਈਡਲੀ ਸਰਕੂਲੇਟਡ ਨਿਊਜ਼ ਪੇਪਰਸ ਇਨ ਦਾ ਲੋਕੈਲਿਟੀ ਅਬਾਊਟ ਦਾ ਐਂਟੀਸੀਡੈਂਟਸ ਆਫ ਦ ਕੈਂਡੀਡੇਟ ਐਂਡ ਆਲਸੋ ਗਿਵ ਵਾਈਡ ਪਬਲਿਸਿਟੀ ਇਨ ਦਾ ਇਲੈਕਟ੍ਰੋਨਿਕ ਮੀਡੀਆ ਵੈਨ ਵੀ
ਇਹਦਾ ਮਤਲਬ ਜੇ ਨਹੀਂ ਕਰਨਗੇ ਤਾਂ ਫਿਰ ਕੰਟੈਂਪਟ ਵੀ ਬਣਦੀ ਹੈ, ਕੰਟੈਂਪਟ ਬਣਦੀ ਹੈ, ਪਰ ਇੱਥੇ ਨਾ ਜੇ ਨਹੀਂ ਕਰਨਗੇ ਤਾਂ ਬਿਲਕੁਲ ਬਣਦੀ ਹੈ। ਠੀਕ ਹੈ, ਕੋਈ ਕਹਿ ਸਕਦਾ ਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੈ ਤੇ ਇਹ ਫਾਲੋ ਨਹੀਂ ਕਰ ਰਹੀਆਂ ਪਾਰਟੀਆਂ ਤੇ ਕੰਟੀਨਿਊ ਨਹੀਂ ਕਰ ਰਿਹਾ। ਬਟ ਮੈਂ ਇੱਕ ਸਵਾਲ ਬਿਹਤਰ ਕਰਨਾ ਚਾਹੁੰਦਾ ਤੁਹਾਨੂੰ, ਇੱਕ ਹੋਰ ਸਵਾਲ ਕਰਨਾ ਚਾਹੁੰਦਾ, ਇਟ ਇਜ਼ ਵੈਰੀ ਈਜ਼ੀ ਟੂ ਸੇ, ਬਹੁਤ ਆਸਾਨ ਹੈ ਕਿ ਹਾਂ ਕਾਨੂੰਨ ਬਣਨਾ ਚਾਹੀਦਾ। ਜੇ ਅੱਜ ਕਾਨੂੰਨ ਬਣਦਾ, ਮਤਲਬ ਇਹ ਸਰਕਾਰ ਹੁਣ ਕਾਨੂੰਨ ਬਣਾ ਦਿੰਦੀ ਹੈ, ਤੇ ਫਿਰ ਅਮਿਤ ਸ਼ਾਹ ਦੇ ਉੱਤੇ ਕੋਈ ਚਾਰਜਿਸ ਫਰੇਮ ਹੋਏ ਹੋਏ ਨੇ ਜੀ ਕਿਸੇ ਕੇਸ ਦੇ ਵਿੱਚ, ਫਿਰ ਉਹਦਾ ਕੀ ਹੋਏਗਾ? ਸੰਘੇੜਾ ਸਾਹਿਬ ਨੇ ਕਿਹਾ ਜੀ ਬਿਲਕੁਲ ਸਾਡੀ ਪਾਰਟੀ ਸਮਝਦੀ ਹੈ ਕਿ ਇਹ ਹੋਣਾ ਚਾਹੀਦਾ। ਇਹ ਵੀ ਵਿਚਾਰ ਕਰ ਲੈਣ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ, ਆਮ ਆਦਮੀ ਪਾਰਟੀ ਦੇ ਕਨਵੀਨਰ, ਉਹਨਾਂ ਦੇ ਉੱਤੇ ਚੀਫ ਸੈਕਟਰੀ ਦੀ ਪਿਟਾਈ ਦੇ ਕੇਸ ਦੇ ਵਿੱਚ ਚਾਰਜਸ਼ੀਟ ਫਾਈਲ ਹੋ ਚੁੱਕੀ ਹੈ, ਤੇ ਉਸ ਚਾਰਜਸ਼ੀਟ ਫਾਈਲ ਹੋਣ ਤੋਂ ਬਾਅਦ ਉੱਥੇ ਚਾਰਜਸ ਫਰੇਮ ਜੇ ਹੋ ਜਾਂਦੇ ਨੇ ਤੇ ਫਿਰ ਕੀ ਹੋਏਗਾ? ਮੈਂ ਸਵਾਲ ਇਸ ਕਰਕੇ ਵੀ ਰੱਖਣਾ ਚਾਹੁੰਦਾ ਕਿ ਅਸੀਂ ਕਈ ਵਾਰ ਪੂਰੀ ਗੱਲਬਾਤ, ਪਰ ਕੋਰਟ ਨੇ ਇੱਕ ਗੱਲ ਹੋਰ ਵੀ ਕਹੀ ਹੈ ਗੁਰਦਾਰ ਸਾਹਿਬ, ਚਾਰਜਸ਼ੀਟ ਦੇ ਬਾਅਦ ਚੋਣ ਲੜਨ ਤੇ ਰੋਕ ਨਹੀਂ। ਸਰ ਹੁਣ ਗੱਲ ਕੀ ਕਰ ਰਿਹਾ ਮੈਂ, ਜਿਹੜੇ ਸਾਡੇ ਸਾਥੀ ਕਹਿੰਦੇ ਨੇ ਕਿ ਕਾਨੂੰਨ ਬਣ ਜਾਣਾ ਚਾਹੀਦਾ ਹੈ, ਜਿਹੜੇ ਸੁਪਰੀਮ ਕੋਰਟ ਨੇ ਕਿਹਾ ਪਾਰਲੀਮੈਂਟ ਕਰੇ, ਤੇ ਅਸੀਂ ਕਹਿ ਰਹੇ ਬਣ ਜਾਣਾ ਚਾਹੀਦਾ, ਤੇ ਉਹਦੇ ਇੰਪਲੀਕੇਸ਼ਨਸ ਕੀ ਹੋਣਗੇ? ਇਸ ਕਰਕੇ ਚਰਚਾ ਨੂੰ ਉਹਨਾਂ ਗੰਭੀਰ ਕਰਨ ਦੀ ਲੋੜ ਹੈ ਕਿ ਕੀ ਹਲੇ ਸਾਡਾ ਇਸ ਤਰ੍ਹਾਂ ਦਾ ਸਿਸਟਮ ਹੈ ਲਾਅ ਐਂਡ ਆਰਡਰ ਦਾ ਤੇ ਪੁਲਿਸ ਦਾ, ਇਨਵੈਸਟੀਗੇਸ਼ਨ ਦਾ, ਕਿ ਕਿਸੇ ਝੂਠੇ ਕੇਸ ਦੇ ਵਿੱਚ ਕਿਸੇ ਨੂੰ ਫਰੇਮ ਕੀਤਾ ਜਾ ਸਕਦਾ ਜਾਂ ਨਹੀਂ ਜਾ ਸਕਦਾ, ਉਹ ਵੀ ਪੂਰੀ ਚਰਚਾ ਕਰਨੀ ਪਏਗੀ, ਉਸ ਬਾਰੇ ਵੀ ਸੋਚਣਾ ਪਏਗਾ, ਪੂਰੇ ਕ੍ਰਿਮੀਨਲ ਜੁਰਿਸਪ੍ਰੂਡੈਂਸ ਬਾਰੇ ਗੱਲ ਕਰਨੀ ਪਏਗੀ। ਨਹੀਂ ਤਾਂ ਅਮਿਤ ਸ਼ਾਹ ਜੇ ਹੁਣ ਕਾਨੂੰਨ ਬਣਿਆ ਤੇ ਬਾਹਰ ਹੋ ਜਾਣਗੇ, ਹੋਰ ਬੜੇ ਸਾਰੇ ਮੰਤਰੀ ਤੇ ਬੜੇ ਸਾਰੇ ਲੋਕ ਬਾਹਰ ਹੋ ਜਾਣਗੇ। ਕੱਲ ਨੂੰ ਜਿਹੜਾ ਚੀਫ ਸੈਕਟਰੀ ਦਾ ਕੇਸ ਹੈ ਉਹਦੀ ਚਾਰਜਸ਼ੀਟ ਫਾਈਲ ਹੋ ਚੁੱਕੀ ਹੈ, ਚਾਰਜਸ ਫਰੇਮ ਹੋ ਗਏ, ਤੇ ਫਿਰ ਅਰਵਿੰਦ ਕੇਜਰੀਵਾਲ ਦਾ ਕੀ ਹੋਏਗਾ? ਸੰਘੇੜਾ ਸਾਹਿਬ ਇਹ ਵੀ ਵੇਖ ਲੈਣ। ਇਸ ਕਰਕੇ ਤੇ ਕਾਂਗਰਸ ਦੇ ਬਹੁਤ ਸਾਰੇ ਲੀਡਰ ਹੋਣਗੇ। ਮੈਂ ਜਿਹੜਾ ਕਹਿਣਾ ਚਾਹੁੰਦਾ ਕਿ ਅਸੀਂ ਅੱਜ ਦੇ ਸਾਰੇ ਸਵਾਲਾਂ ਨੂੰ ਵੇਖੇ ਬਿਨਾ ਜਦੋਂ ਅਚਾਨਕ ਬਹਿ ਕੇ ਅਸੀਂ ਕੋਈ ਵੀ ਗੱਲ ਕਹਿ ਦਿੰਦੇ ਹਾਂ, ਉਹਦੇ ਬਾਕੀ ਇੰਪਲੀਕੇਸ਼ਨ ਕੀ ਨੇ ਉਹ ਵੇਖ ਕੇ ਤੇ ਉਨੀ ਗੰਭੀਰ ਚਰਚਾ ਹੋਣੀ ਚਾਹੀਦੀ ਹੈ। ਮੈਨੂੰ ਇਹ ਲੱਗਦਾ ਅੱਜ ਦੇ ਦਿਨ ਪੋਲੀਟੀਕਲ ਪਾਰਟੀਆਂ ਨੂੰ ਬਹੁਤ ਸਾਫ਼ ਰਾਏ ਰੱਖਣੀ ਚਾਹੀਦੀ ਹੈ ਕਿ ਸਾਡੀ ਪਾਰਟੀ ਦੇ ਵਿੱਚ ਹਲੇ ਇਹਦੇ ਬਾਰੇ ਕੋਈ ਚਰਚਾ ਨਹੀਂ ਹੋਈ। ਸਾਰੀ ਪਾਰਟੀਆਂ ਕਹਿਣਗੀਆਂ ਕਾਨੂੰਨ ਬਣ ਜਾਣਾ ਚਾਹੀਦਾ, ਕਾਨੂੰਨ ਫਿਰ ਬਣਨ ਦੀ ਗੱਲ ਨਹੀਂ ਹੋਣੀ। ਇਹ ਜਿਹੜਾ ਡਿਊਲ ਅਪਰੋਚ ਹੈ ਨਾ, ਦੋਹਰਾ ਚਿਹਰਾ ਜਿਹੜਾ ਪਾਰਟੀਆਂ ਦਾ, ਟੀਵੀ ਤੇ ਬਹਿ ਕੇ ਲੋਕ ਸੁਣ ਰਹੇ ਨੇ ਇੱਕ ਗੱਲ ਕਹਿ ਦਿਓ, ਅਸਲ 'ਚ ਕੁਛ ਕਰੋ ਨਾ। ਇਹਦੇ ਵੀ ਲੋਕਾਂ ਨੂੰ ਸਵਾਲ ਕਰਨ ਦੀ ਲੋੜ ਹੈ ਤੇ ਕਾਨੂੰਨ ਦੀ ਨਜ਼ਰ ਨਾਲ ਵੀ ਪੋਲਿਟਿਕਸ ਨੂੰ ਇਸ ਤਰ੍ਹਾਂ ਦੇਖਣ ਦੀ ਲੋੜ ਹੈ। ਠੀਕ ਹੈ, ਛੋਟਾ ਬ੍ਰੇਕ ਹੋਰ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ ਕਿ ਦਾਗੀਆਂ ਦੀ ਦੁਕਾਨ ਨੂੰ ਸਿਆਸੀ ਦੁਕਾਨ ਨੂੰ ਤਾਲਾ ਲੱਗ ਜਾਵੇਗਾ। ਮਾਫ਼ ਕਰਨਾ, ਇਹ ਕਰੜੇ ਸ਼ਬਦ ਬੋਲਣੇ ਪੈ ਰਹੇ ਕਿਉਂਕਿ ਜਦੋਂ ਸਾਡੀ ਪਾਰਲੀਮੈਂਟ ਦੇ ਵਿੱਚ ਦਾਗੀ ਮੈਂਬਰ ਪਾਰਲੀਮੈਂਟ ਉੱਤੇ ਹੋਣਗੇ, ਜਦੋਂ ਸਾਡੇ ਵਿਧਾਇਕ ਦਾਗੀ ਹੋਣਗੇ, ਕਿਉਂਕਿ ਸੂਚੀ ਬੜੀ ਲੰਬੀ ਹੈਗੀ ਹੈ, 1500 ਤੋਂ ਵੱਧ ਜਿਹੜੇ ਦਾਗੀ ਹੈਗੇ ਆ ਉਹਨਾਂ ਵਿੱਚੋਂ MP ਕਿੰਨੇ ਹੈਗੇ, MLA ਕਿੰਨੇ ਹੈਗੇ ਆ, ਸਾਰੀ ਡਿਟੇਲ ਸਾਰੇ ਕਿਤੇ ਵੈਬਸਾਈਟ 'ਤੇ ਮੌਜੂਦ ਹੈ ਕਿ ਉਹ ਤੁਸੀਂ ਪੜ੍ਹਿਓ ਜ਼ਰੂਰ ਅਤੇ ਫਿਰ ਫੈਸਲਾ ਕਰਿਆ ਕਰੋ ਕਿ ਵੋਟ ਦੇਣੀ ਕਿਹਨੂੰ ਹੈ, ਕਿਉਂਕਿ ਲੋਕਤੰਤਰ ਦੀ ਮਜ਼ਬੂਤੀ ਚਾਹੀਦੀ ਹੈਗੀ ਹੈ ਤੁਹਾਨੂੰ। ਜੇ ਤੁਹਾਨੂੰ ਚੋਣ ਸੁਧਾਰ ਚਾਹੀਦੇ ਹੈਗੇ ਆ ਤਾਂ ਫਿਰ ਇਹ ਜਿਹੜੇ ਦਿਸ਼ਾ ਨਿਰਦੇਸ਼ ਆ ਰਹੇ ਹੈਗੇ ਆ ਉਹਨਾਂ ਨੂੰ ਤੁਹਾਡੇ ਨੁਮਾਇੰਦੇ ਕਿੰਨੇ ਮੰਨਦੇ ਹੈਗੇ ਆ, ਇਸ ਨੂੰ ਜ਼ਰੂਰ ਤੁਹਾਨੂੰ ਦੇਖਣਾ ਪਵੇਗਾ, ਕਿਉਂਕਿ ਹਰ ਵਾਰ ਰੌਲਾ ਪਾਉਣ ਨਾਲੋਂ ਜਿਹੜੀ ਦਿਸ਼ਾ ਨਿਰਦੇਸ਼ ਹੈਗੇ ਆ ਉਹਨਾਂ 'ਤੇ ਜਾਣਕਾਰੀ ਸਾਂਝੀ ਕਰਨਾ ਜ਼ਿਆਦਾ ਜ਼ਰੂਰੀ ਹੈ। ਇਸ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਤੱਕ ਵੱਧ ਤੋਂ ਵੱਧ ਜਾਣਕਾਰੀ ਮਿਲੇ, ਇਹ ਡਿਬੇਟ ਹੈ ਜਿਹੜੀ ਵੱਡੀ ਹੋਵੇ, ਇਹ ਚਰਚਾ ਵੱਡੀ ਹੋਵੇ, ਤਾਂ ਜੋ ਇਹਨਾਂ 'ਤੇ ਦਬਾਅ ਪਵੇ। ਕਾਨੂੰਨ ਬਣਾਉਣਗੇ ਕਿ ਨਹੀਂ ਪਤਾ ਨਹੀਂ, ਪਰ ਇਹ ਚਰਚਾ ਜ਼ਰੂਰੀ ਹੈ। ਬ੍ਰੇਕ ਤੋਂ ਵਾਪਸ ਆ ਰਿਹਾ। ਸੁਪਰੀਮ ਕੋਰਟ ਦੀ ਦਾਗੀ ਉਮੀਦਵਾਰਾਂ 'ਤੇ ਦਿੱਤੀਆਂ ਹਦਾਇਤਾਂ ਨੂੰ ਕਿਹੜੀ ਧਿਰ ਮੰਨੇ ਕੇ ਇਸੇ ਸਵਾਲ 'ਤੇ ਚਰਚਾ ਕਰ ਰਹੇ ਹਾਂ। ਖਾਸ ਪੈਨਲ ਸਾਡਾ ਮੌਜੂਦ ਹੈਗਾ, ਬ੍ਰੇਕ ਵਿੱਚ ਵੀ ਚਰਚਾ ਕਰਦੇ ਰਹਿੰਦੇ ਹੈਗੇ ਆ। ਗਰੇਵਾਲ ਸਾਹਿਬ, ਮੈਂ ਉਹਦੇ 'ਤੇ ਇੱਕ ਵਾਰੀ ਦੱਸ ਦਿੰਦਾ, ਗੁਰਦਾਰਾ ਸਾਹਿਬ ਨੇ ਗੱਲ ਕਹੀ ਸੀ, ਹਾਂ ਬੋਲੋ ਫਟਾਫਟ, ਕੇਜਰੀਵਾਲ ਸਾਹਿਬ ਦੇ ਬਾਰੇ। ਉਹ ਇਹ ਇੱਕ ਗੁਰਦਾਰਾ ਸਾਹਿਬ ਵੱਖਰਾ ਟੌਪਿਕ ਹੈਗਾ ਆ, ਭਾਵੇਂ ਇਹਦੇ ਨਾਲ ਹੀ ਰਿਲੇਟਡ ਹੈ, ਇਹਦੇ 'ਤੇ ਬੜੀ ਗੰਭੀਰ ਵਿਚਾਰ ਵਟਾਂਦਰੇ ਦੀ ਲੋੜ ਹੈ, ਕਿਉਂਕਿ ਜਿਹੜੇ ਲੋਕ ਪਹਿਲਾਂ ਹੀ ਕਤਲੋ ਗਾਰਤ ਵਿੱਚ ਜਾਂ ਲੁੱਟਾਂ ਖੋਹਾਂ 'ਚ ਜਾਂ ਘਨੌਣੇ ਕ੍ਰਾਈਮ ਵਿੱਚ ਫਸੇ ਹੋਏ ਆ, ਉਹ ਵੀ ਬਾਅਦ 'ਚ ਕਹਿ ਦਿੰਦੇ ਆ ਜੀ ਅਸੀਂ ਇਹ ਪੋਲੀਟੀਕਲ ਵੰਡੇਟਾ ਆ, ਤੇ ਪੋਲੀਟੀਕਲ ਵੰਡੇਟਾ ਦੇ ਨਾਲ ਕੇਸ ਦਰਜ ਹੁੰਦੇ ਵੀ ਆ। ਦਿੱਲੀ ਦੀ ਸਰਕਾਰ ਦਾ ਤਾਂ ਜੇ ਤੁਸੀਂ ਹਿਸਟਰੀ ਲੈ ਲਓ, ਕਿੰਨੇ MLA ਜਿਹੜੇ ਕੇਸਿਸ ਵਿੱਚੋਂ ਬਰੀ ਵੀ ਹੋ ਚੁੱਕੇ ਆ, ਇਹਨਾਂ ਇਹ ਜਿਹੜੇ ਕਿ ਬਿਲਕੁਲ ਪੋਲੀਟੀਕਲ ਵੰਡੇਟਾ ਦੇ ਹਿਸਾਬ ਨਾਲ ਕੇਸ ਬਣਾਏ ਆ, ਜਿੱਦਾਂ ਅਰਵਿੰਦ ਕੇਜਰੀਵਾਲ ਸਾਹਿਬ ਦੇ ਉੱਪਰ ਹੁਣ ਕੇਸ ਬਣਾਇਆ ਗਿਆ ਦਿੱਲੀ ਦੇ ਮੁੱਖ ਮੰਤਰੀ ਉੱਪਰ। ਸੋ ਇਹ ਜਿਹੜੇ ਆ, ਨਹੀਂ ਇਹ ਕਲੀਅਰ ਕੱਟ, ਦਿਸ ਵਾਸ ਨਾਟ ਦ ਇਸ਼ੂ, ਨਹੀਂ ਮੈਂ ਉਹੀ ਕਹਿਣਾ ਨਾ, ਇਹਦੇ ਵਾਸਤੇ ਸਪੀਡੀ ਜਸਟਿਸ, ਟਰਾਂਸਪੇਰੈਂਸੀ, ਉਹ ਸਾਰੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ। ਔਰ ਜੇ ਕਾਨੂੰਨ ਬਣ ਵੀ ਜਾਂਦਾ ਤੇ ਬਹੁਤ ਸਾਲਾਂ ਪ੍ਰਤੀ ਕੇਸ ਲੰਘਦੇ ਰਹਿੰਦੇ ਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹੋਰਾਂ ਦੇ ਵਿਰੁੱਧ ਡਿਸਪ੍ਰਪੋਰਸ਼ਨੇਟ ਐਸਟ ਕੇਸ ਦੇ ਵਿੱਚ 5 ਸਾਲ ਚਾਰਜਸ ਹੀ ਨਹੀਂ ਫਰੇਮ ਹੋਏ। ਪੰਜਾਬ ਦੇ ਹੁਣ ਵਾਲੇ ਮੁੱਖ ਮੰਤਰੀ ਮਾਣਯੋਗ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ 4-5 ਸਾਲ ਕ੍ਰਿਮੀਨਲ ਕੇਸ ਦੇ ਵਿੱਚ ਚਾਰਜਸ ਹੀ ਨਹੀਂ ਫਰੇਮ ਹੋਏ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਸਿਆਸੀ ਲੋਕਾਂ ਨੇ ਫਿਰ ਮੈਨੂਪਲੇਟ ਕਰ ਦੇਣਾ, ਜਿਹੜੇ ਵੱਡੇ ਵੱਡੇ ਘਰਾਣੇ ਹੈਗੇ ਉਹਨਾਂ ਨੇ ਫਿਰ ਮੈਨੂਪਲੇਟ ਕਰ ਦੇਣਾ, ਮੈਨੂਪਲੇਟ ਕਰ ਦੇਣਾ। ਇਹਦੇ ਵਿੱਚ ਸਾਰਾ ਕੁਝ ਜਿਹੜਾ ਆ ਉਹਦੇ ਵਿੱਚ ਇੱਕ ਬੜੀ ਗੰਭੀਰ ਵਿਚਾਰ ਵਟਾਂਦਰੇ
ਗੁਰਪ੍ਰੀਤ ਸੰਧੂ ਜੀ, ਸਾਰੀ ਸਿਆਸਤ ਨੇ ਮੈਨੂਪੁਲੇਟ ਕਰ ਦੇਣਾ, ਸੰਗੇੜਾ ਸਾਹਿਬ ਗੱਲ ਕਹਿ ਰਿਹਾ। ਮੈਂ ਥੋੜ੍ਹਾ ਜਿਹਾ, ਵੈਸੇ ਮੈਂ ਇਸ ਮੁੱਦੇ ਨੂੰ ਭਟਕਾਉਣਾ ਨਹੀਂ ਚਾਹੁੰਦਾ, ਪਰ ਮੈਂ ਛੋਟਾ ਜਿਹਾ ਤੁਹਾਡੇ ਤੋਂ ਜਵਾਬ ਚਾਹੁੰਦਾ। ਜੀ ਜੀ ਹਾਂਜੀ। 1984 ਸਿੱਖ ਨਸਲ ਕੁਸ਼ੀ ਜੀ, ਉਸ ਮਾਮਲੇ ਵਿੱਚ ਵੀ ਦਾਗੀਆਂ ਨੂੰ ਟਿਕਟਾਂ ਦਿੱਤੀਆਂ ਗਈਆਂ, ਕਾਂਗਰਸ ਦੇ ਇਲਜ਼ਾਮ ਲੱਗਦੇ ਪਏ ਆ। ਮੇਰਾ ਸਵਾਲ ਹੈ ਗੁਰਪ੍ਰੀਤ ਸੰਧੂ ਜੀ, ਹੁਣ ਥੋੜ੍ਹਾ ਜਿਹਾ ਕਾਂਗਰਸ ਸੋਚੇਗੀ? ਕਾਂਗਰਸ ਸੋਚੇਗੀ, ਇਹ ਜਾਣਨ ਉਹ ਜਿਹੜੇ ਉੱਤੇ ਬੈਠੇ ਫੈਸਲੇ ਕਰਦੇ ਆ, ਸੋਚਣਾ ਚਾਹੀਦਾ। ਯੈਸ, ਮੈਂ ਪ੍ਰਵਕਤਾ ਹੋਣ ਦੇ ਨਾਤੇ ਔਰ ਸਿਟੀਜ਼ਨ ਹੋਣ ਦੇ ਨਾਤੇ ਕਹਿੰਦਾ ਬਈ ਸਾਡੀ ਪਾਰਟੀ, ਇਹ ਤਾਂ ਆਪਣੇ ਗਰੇਬਾਨ ਮੇਂ ਸਰਨੀਮਾ ਕਰ ਦੇਖ, ਸਭ ਨੂੰ ਕਰਨਾ ਪੈਣਾ। ਜੇ ਨਹੀਂ ਕਰੋਗੇ ਫਿਰ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਜਦੋਂ ਲੋਕਾਂ ਨੂੰ ਕਿਸੇ ਗੱਲ 'ਤੇ ਐਡਰੈਸ ਕਰਕੇ ਕਹਿੰਦੇ ਤੁਹਾਡੇ ਵਾਸਤੇ ਅਸੀਂ ਆਹ ਕਰਾਂਗੇ ਵਾਹ ਕਰਾਂਗੇ, ਯੂ ਆਰ ਲਾਇਰਸ, ਤੁਸੀਂ ਝੂਠ ਮਾਰ ਰਹੇ ਹੈ। ਔਰ ਹੁਣ ਲੋਕ ਅਗਾਹ ਹੋ ਰਹੇ ਹੈ, ਅਗਾਹ ਹੋਣ ਦੇ ਹੁਣ ਤੁਸੀਂ ਇਹ ਸੰਘੇੜਾ ਸਾਹਿਬ ਨੇ ਇੱਕ ਮਿੰਟ ਦੇ ਵਿੱਚ ਇਹਨਾਂ ਨੂੰ ਇੰਨੀ ਤਕਲੀਫ ਹੋਈ ਵੀ ਕੇਜਰੀਵਾਲ ਦਾ ਨਾਂ ਲਿਆ ਗਿਆ, ਇਹਨਾਂ ਨੇ 3 ਮਿੰਟ ਕੇਜਰੀਵਾਲ ਦੇ ਡਿਫੈਂਸ ਚਲਾਤੇ ਵੀ ਆਏ ਹੋਊਗਾ ਵਾਹ ਹੋਊਗਾ, ਅਮਰਿੰਦਰ ਸਿੰਘ ਦੇ ਹੋਇਆ ਨਹੀਂ ਉਹਦੇ 'ਤੇ ਹੋਇਆ ਨਹੀਂ, ਕੌਣ ਕਹਿੰਦਾ ਵੀ ਅਮਰਿੰਦਰ ਸਿੰਘ 'ਤੇ ਕੇਸ ਨਹੀਂ ਹੋਇਆ, ਕੌਣ ਕਹਿੰਦਾ ਵੀ ਉਹ ਲਟਕਿਆ ਨਹੀਂ, ਅਸੀਂ ਤਾਂ ਕਹੀ ਜਾਂਦੇ ਹਾਂ। ਰਗੜਾ ਜੋ ਗੁਦਾਰਾ ਸਾਹਿਬ ਨੇ ਪੁੱਛਿਆ ਕਿ ਜੇ ਝੂਠੇ ਸੱਚੇ ਕੇਸ ਇਸ ਮੁਲਕ ਦੇ ਵਿੱਚ ਮਰਡਰ ਦੇ ਵਿੱਚ ਕਨਵਿਕਟਡ ਜੇਲ੍ਹ 'ਚ ਬੈਠਾ 7 ਸਾਲ ਬਾਅਦ ਬੰਦਾ, ਉਹ ਸੁਪਰੀਮ ਕੋਰਟ ਕਹਿੰਦਾ ਇਹ ਤਾਂ ਐਵੇਂ ਟੰਗਦਾ ਤੁਸੀਂ 7 ਸਾਲ ਇਹਦੇ ਖਿਲਾਫ ਤਾਂ ਚਾਰਜਿਸ ਨਹੀਂ ਪ੍ਰੂਵ ਹੁੰਦੇ, ਛੱਡ ਦਿਓ, ਉਹ ਇਲੈਕਸ਼ਨ ਕਿਹੜੀ ਲੜੂਗਾ? ਇਹ ਕਾਨੂੰਨ ਜੇ ਸਾਫ਼ ਸੁਥਰਾ ਕਰਨਾ ਹੈ, ਲਾਅ ਮੇਕਰਸ ਦੇ ਵਿੱਚ ਤਾਂ ਪਰਚਾ ਦਰਜ ਹੋ ਗਿਆ ਨਾ, ਝੂਠਾ ਜਾਂ ਸੱਚਾ, ਜਿੰਨਾ ਚਿਰ ਉਹ ਪਰਚੇ ਦਾ ਫੈਸਲਾ ਨਹੀਂ ਹੁੰਦਾ, ਜਿਵੇਂ ਕਹਿੰਦੇ ਨਾ ਦਿਸ ਕੇਸ ਵਿਲ ਬੀ ਡਿਸਾਈਡਡ ਜੋ ਸਬ ਜੁਡਿਸ ਮੈਟਰ ਹੈ, ਜਦੋਂ ਫੈਸਲਾ ਆ ਜਾਊਗਾ ਉਸਦੇ ਬਾਅਦ ਵਿੱਚ ਸਾਰਾ ਕੁਛ ਹੋਊਗਾ। ਟਿਲ ਦੈਟ ਟਾਈਮ ਦੈਟ ਪਰਸਨ ਸ਼ੁੱਡ ਨਾਟ ਬੀ ਅਲਾਊਡ ਟੂ ਕੰਟੈਸਟ। ਔਰ ਇਹ ਚਾਹੇ ਉਹਦੇ ਸਿਟੀਜ਼ਨ ਰਾਈਟਸ ਵਾਇਲੇਟ ਹੁੰਦੇ ਆ, ਚਾਹੇ ਫੰਡਾਮੈਂਟਲ ਰਾਈਟਸ ਵਾਇਲੇਟ ਹੁੰਦੇ ਆ, ਹੋਣੇ ਚਾਹੀਦੇ ਆ, ਬਿਕੋਜ਼ ਕਿਸੇ ਹੋਰ ਆਮ ਆਦਮੀ ਬੰਦੇ ਦੇ ਉੱਤੇ ਕਿਉਂ ਨਹੀਂ ਕੇਸ ਰਜਿਸਟਰ ਹੋ ਜਾਂਦਾ? ਕਿਉਂ ਇਹਨਾਂ ਬੰਦੇ 'ਤੇ ਕੇਸ ਰਜਿਸਟਰ ਹੁੰਦੇ ਆ? ਤਾੜੀਏ ਕਥਰਾਂ ਨਹੀਂ ਵੱਜਦੀ, ਦਾਲ 'ਚ ਕਾਲਾ ਹੁੰਦਾ। ਔਰ ਜੇ ਦਾਲ 'ਚ ਕਾਲਾ ਹੈਗਾ, ਕਾਲੀ ਦਾਲ ਅਸੀਂ ਬਣਾਉਣੀ ਕਿਉਂ ਹੈ? ਸਾਡੇ ਕੋਲ ਇੱਕ ਘਾਟਾ ਹੈ, ਸਾਡੇ ਕੋਲ 1.5 ਅਰਬ ਦੀ ਆਬਾਦੀ ਕਰੀ ਬੈਠੇ ਹਾਂ ਅਸੀਂ, ਔਰ ਸਾਡੇ ਕੋਲ ਬੰਦੇ ਨਹੀਂ ਲੱਭਦੇ। ਐਂਡ ਉਹੀ ਗੱਲ ਮੈਨੂੰ ਯਾਦ ਹੈ ਚੰਦਰ ਸ਼ੇਖਰ ਜੀ ਨੇ ਲਾਸਟ ਸਪੀਚ ਐਜ਼ ਪ੍ਰਾਈਮ ਮਿਨਿਸਟਰ ਦਿੱਤੀ ਸੀ, ਕਿਉਂ ਮੈਂ ਆਪਣੇ ਆਵਾਮ ਸੇ ਇਹ ਪੁੱਛਣਾ ਚਾਹਤਾ ਹੂੰ ਕਬ ਤੱਕ ਇਹ 7-8-900 ਆਦਮੀਆਂ ਕੋ ਬਰਦਾਸ਼ਤ ਕਰਤੇ ਰਹੋਗੇ? ਮੁਲਕ ਮੇਂ ਬਦਲਾਵ ਆਉਣਾ ਚਾਹੀਏ, ਯੰਗਰ ਪੀਪਲ, ਮੋਰ ਐਨਰਜੈਟਿਕ, ਮੋਰ ਕਮਿਟਡ ਪੀਪਲ ਸ਼ੁੱਡ ਕਮ ਇਨ ਟੂ ਪਾਰਲੀਮੈਂਟ ਸੋ ਦੈਟ ਦੇ। ਚਲੋ ਫਿਰ ਮੈਂ ਤੁਹਾਨੂੰ ਸਵਾਲ ਕਰ ਲੈਣਾ। ਹਾਂਜੀ, ਕੈਪਟਨ ਤੇ ਬਾਦਲ ਦੀ ਸਿਆਸਤ ਤੋਂ ਇਲਾਵਾ ਪੰਜਾਬ ਕੋਲ ਹੋਰ ਕੋਈ ਬਦਲ ਹੈ? ਕੈਪਟਨ ਤੇ ਪੰਜਾਬ ਦੇ ਬਹੁਤ ਬਦਲ ਨੇ, ਕੌਣ ਕਹਿੰਦਾ ਬਦਲ ਨਹੀਂ ਹੈ? ਦੇਖੋ ਇੱਕ ਚੀਜ਼ ਕਹਿ ਕੇ ਆਉਣੀ ਕਿ ਦੇਖੋ ਜੀ ਅਸੀਂ ਹੁਣ ਬਸ ਚੱਕਤਾ ਜੀ, ਹੁਣ ਕਰਪਸ਼ਨ ਤਾਂ ਬਰਦਾਸ਼ਤ ਨਹੀਂ ਹੋਊਗੀ ਸਾਥੋਂ, ਤੇ ਖੇਰੂ ਖੇਰੂ ਹੋਈ ਪਈ ਹੈ ਪਾਰਟੀ। ਕਿਹੜੇ ਕਿਸ ਇਸ਼ੂ ਤੇ? ਪਾਵਰ ਦੀ ਇਸ਼ੂ ਤੇ ਆਪ ਹੀ ਇਲਜ਼ਾਮ ਲਾਉਂਦੇ ਆ, ਲੀਡਰ ਆਫ ਆਪੋਜੀਸ਼ਨ ਦੀ ਪਾਰਟੀ ਦੇ ਖੇੜਾ ਛੱਡ ਗਿਆ, ਫਲਾਣਾ ਛੱਡ ਗਿਆ, ਇਹ ਚੀਜ਼ਾਂ ਚੱਲਦੀਆਂ ਬਿਕੋਜ਼ ਇੰਡੀਵਿਜੁਅਲ ਜਿਹੜਾ ਹੈ ਉਹ ਅੰਦਰੂਨੀ ਤੌਰ 'ਤੇ ਉਹਦਾ ਅਖਲਾਕ ਕਰੈਕਟਰ ਡਾਊਨ ਹੈ ਔਰ ਉਹ ਲਾਲਚੀ ਹੈ, ਇਸ ਕਰਕੇ ਉਹਨੂੰ ਕਿਸੇ ਪੋਜੀਸ਼ਨ 'ਚ ਪਾ ਦਿਓਗੇ ਉੱਥੇ ਪੰਗਾ ਕਰਨਾ ਹੀ ਕਰਨਾ। ਠੀਕ ਹੈ, ਠੀਕ ਹੈ। ਗਰੇਵਾਲ ਸਾਹਿਬ, ਅਵੇਅਰਨੈਸ ਇਜ਼ ਮੋਰ ਇੰਪੋਰਟੈਂਟ ਦੈਨ ਬ੍ਰਿੰਗਿੰਗ ਲਾਅ। ਗਰੇਵਾਲ ਸਾਹਿਬ, ਤੁਸੀਂ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦੇ ਨੁਮਾਇੰਦੇ ਇੱਥੇ ਬੈਠੇ ਹੋ, ਗਰੇਵਾਲ ਸਾਹਿਬ ਤੁਹਾਡੀ ਪਾਰਟੀ ਇਸ ਬਾਬਤ ਕੀ ਸੋਚ ਰਹੀ ਹੈ? ਕਿਉਂ ਤੁਹਾਡੀ ਪਾਰਟੀ ਦੇ ਪਟੀਸ਼ਨਰ ਦੇ ਵਿੱਚ ਇਸ ਤਰ੍ਹਾਂ ਸਾਡੀ ਅਸ਼ਨੀ ਉਪਾਧਿਆਇ ਜੀ ਪਟੀਸ਼ਨਰ ਉਤਾਂ ਦੀ ਬਣੇ ਨਾ ਜੇ ਪਾਰਟੀ ਚਾਹੁੰਦੀ ਹੈ, ਤੇ ਇਸ ਕਰਕੇ ਜਿਹੜਾ ਇਹ ਤਾਂ ਜਵਾਬ ਬੜਾ ਸੌਖਾ ਹੈ ਸੁਪਰੀਮ ਕੋਰਟ, ਇਹ ਤਾਂ ਜਵਾਬ ਬੜਾ ਸੌਖਾ ਹੈ, ਉਹ ਨਾਲ ਵਕੀਲ ਵੀ ਹੈ। ਸੌਖੇ ਜਵਾਬ ਹੀ ਦਿੰਦਾ ਗੱਲ। ਮੇਰੇ ਇੱਕ ਵਿੱਚ ਪਲੀਜ਼ ਇੱਕ ਸਵਾਲ ਹੈ ਸਰ। ਹਾਂ, ਮਤਲਬ ਮੈਨੂੰ ਬਹੁਤ ਹੀ ਵਿਜ਼ੀਬ ਗੱਲ ਲੱਗ ਰਹੀ ਹੈ ਕਿ ਅਸ਼ਵਨੀ ਉਪਾਧਿਆਇ ਨੇ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕੀਤੀ, ਤੇ ਉਹਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ ਦੇ ਵਿੱਚ ਤੁਹਾਨੂੰ ਅਲਟੀਮੇਟਲੀ ਕਹਿਣਾ ਹੁੰਦਾ ਕਿ ਦਸ ਮਾਈ ਅੰਡਰਸਟੈਂਡਿੰਗ, ਮੈਨੂੰ ਇਹ ਲੱਗਿਆ ਮੈਂ ਕਰ ਰਿਹਾ, ਤੇ ਗਰੇਵਾਲ ਸਾਹਿਬ ਨੇ ਬੜੇ ਆਰਾਮ ਨਾਲ ਕਹਿਤਾ ਕਿ ਪਾਰਟੀ ਚਾਹੁੰਦੀ ਸੀ, ਤਾਂ ਹੀ ਮੈਂ ਕਹਿ ਰਿਹਾ, ਤਾਂ ਹੀ ਮੈਂ ਕਹਿ ਰਿਹਾ ਤੁਹਾਡੇ ਘਰ ਤੁਸੀਂ ਇਹ ਮਤਲਬ ਟੈਕਨੀਕਲੀ ਬਹੁਤ ਹੀ ਕੰਪਲੈਕਸ ਸਵਾਲ ਹੈ ਸਰ, ਬੜਾ ਸੌਖਾ ਹੈ ਜਵਾਹਰ ਕਰਨਾ, ਤਾਂ ਇੰਨਾ ਸੌਖਾ ਹੈ ਨਹੀਂ ਜਿੰਨਾ ਤੁਸੀਂ ਸੌਖਾ ਕਰਤਾ ਹੈ। ਨਹੀਂ ਹੈ, ਸੌਖਾ ਹੀ ਹੈ, ਐਸੀ ਕੋਈ ਗੱਲ ਨਹੀਂ, ਸਾਡੇ ਲਈ ਸੌਖਾ। ਫਿਰ ਅਸ਼ਵਨੀ ਉਪਾਧਿਆਇ ਜੀ ਉੱਥੇ ਕਿਉਂ ਜਾਣਾ ਪਿਆ? ਪਹਿਲੀ ਗੱਲ ਤਾਂ ਸੁਪਰੀਮ ਕੋਰਟ ਦੀ ਬਹੁਤ ਸ਼ਲਾਘਾ ਕਰਨੀ ਚਾਹੀਦੀ ਹੈ, ਜੋ ਮਾਨਯੋਗ ਅਦਾਲਤ ਨੇ ਕਿਹਾ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਡਾਇਰੈਕਸ਼ਨ ਦਿੱਤੀ ਹੈ ਕਿ ਪਹਿਲਾ ਯਾ ਤੁਸੀਂ ਪੜ੍ਹ ਲਓ, ਇਹਦੇ 'ਚ ਉਹਨਾਂ ਨੇ ਸਾਫ਼ ਕਿਹਾ ਕਿ ਅਪਰਾਧਿਕ ਰਿਕਾਰਡ ਵਾਲਿਆਂ ਨੂੰ ਸਾਹਮਣੇ ਲਿਆਉਣਾ ਚਾਹੀਦਾ, ਉਹ ਇਲੈਕਸ਼ਨ ਕਮਿਸ਼ਨ ਇਹ ਕੰਮ ਕਰੇ, ਆਪਣੇ ਪਰਫੋਰਮੈਂਸ 'ਚ ਇੱਕ ਉਹ ਕਾਲਮ ਬਣਾਏ, ਅਤੇ ਇਹ ਬਹੁਤ ਬੜੀ ਗੱਲ ਆ। ਔਰ ਇਹਦਾ ਸਿੱਧਾ ਮਤਲਬ ਆ ਕਿ ਕੋਈ ਵੀ ਪੋਲੀਟੀਕਲ ਪਾਰਟੀ ਹੁਣ ਝਿਜਕੇਗੀ ਇਹ ਕੰਮ ਕਰਦੀ ਹੋਈ, ਜੇ ਅਪਰਾਧਿਕ ਰਿਕਾਰਡ ਹੋਏਗਾ ਕੋਈ ਵੀ ਰਾਜਨੀਤਿਕ ਦਲ। ਮੈਂ ਕਿਸੇ ਇੱਕ ਆਪਣੀ ਪਾਰਟੀ ਦੀ ਗੱਲ ਨਹੀਂ ਕਰ ਰਿਹਾ, ਔਰ ਉਹਦੇ ਨਾਲ ਸਿੱਧਾ ਸਵਾਲ ਕੀਤਾ ਸੀਗਾ, ਪਤਾ ਨਹੀਂ ਤੁਸੀਂ ਜਵਾਬ ਕਿਉਂ ਲਿਆਉਣਾ ਚਾਹੀਦਾ ਕਿ ਲਿਆਉਣਾ ਪਊਗਾ? ਮੈਂ ਤਾਂ ਸਿੱਧਾ ਸਵਾਲ ਕਰ ਰਿਹਾ ਗਰੇਵਾਲ ਸਾਹਿਬ, ਤੁਹਾਡੀ ਪਾਰਟੀ ਦੇ ਸਭ ਤੋਂ ਜ਼ਿਆਦਾ MP ਉੱਥੇ ਆ, ਗਰੇਵਾਲ ਸਾਹਿਬ ਇੱਧਰ ਜਵਾਬ ਦਿਓ ਮੈਨੂੰ, ਉੱਧਰ ਨਾ ਛੱਡੋ ਤੁਸੀਂ, ਕਾਂਗਰਸ ਦਾ ਦੋਸਤੀ ਨਾਲ ਨਿਭਾਓ, ਤੁਸੀਂ ਸਾਰੀ ਸਿਆਸਤ ਇਸ ਦੋਸਤੀ ਨੂੰ ਮੰਨ ਲਾ ਪੈਂਦੀ ਹੈ। ਗਰੇਵਾਲ ਸਾਹਿਬ, ਮੇਰਾ ਸਿੱਧਾ ਸਵਾਲ ਹੈ, ਤੁਹਾਡੀ ਪਾਰਟੀ ਪਾਰਲੀਮੈਂਟ ਵਿੱਚ ਲੈ ਕੇ ਆਊਗੀ ਕੁਛ ਕਿ ਨਹੀਂ? ਬਿਲਕੁਲ ਲਿਆਏਗੀ, ਕਿਉਂ ਨਹੀਂ ਲਿਆਏਗੀ? ਹਾਂ, ਕਦੋਂ?
ਪਹਿਲੀ ਵਾਰ ਸੁਪਰੀਮ ਕੋਰਟ ਦਾ ਹੈ, ਸਾਰੀਆਂ ਪਾਰਟੀਆਂ ਵਿਚਾਰ ਕਰਨਗੀਆਂ, ਬਾਕੀਆਂ ਨੂੰ ਸਹਿਯੋਗ ਵੀ ਦੇਣਾ ਪਏਗਾ। ਇੱਕ ਸਵਾਲ ਹੋ ਰਿਹਾ ਸਰ, ਪੁੱਛ ਲਓ। ਗਰੇਵਾਲ ਨੇ ਕਿਹਾ ਕਿ ਸਾਡੀ ਪਾਰਟੀ ਦੀ ਸਹਿਮਤੀ ਸੀ ਤਾਂ ਉਹ ਪਟੀਸ਼ਨ ਲੈ ਕੇ ਆਏ। ਤੁਹਾਡੀ ਪਾਰਟੀ ਤਾਂ ਸਰਕਾਰ 'ਚ ਹੈ, ਤੁਹਾਡੀ ਪਾਰਟੀ ਨੇ ਇਹ ਜਿਹੜਾ ਪਾਰਲੀਮੈਂਟ ਨੇ ਕਰਨ ਵਾਲਾ ਕੰਮ ਸੀ, ਜਿਹੜਾ ਸੁਪਰੀਮ ਕੋਰਟ ਨੇ ਵੀ ਕਿਹਾ, ਉਹਨੂੰ ਪਾਰਲੀਮੈਂਟ ਕਰਨ ਦੀ ਬਜਾਏ ਸੁਪਰੀਮ ਕੋਰਟ ਲਿਜਾ ਕੇ ਕੀ ਕਰਨਾ ਚਾਹੁੰਦੇ ਤੁਸੀਂ? ਇਸ ਤਰ੍ਹਾਂ ਦੀ ਸੱਤਾ ਚਲਾ ਰਹੇ ਹੋ, ਵੀ ਕੰਟਰਡਿਕਟਰੀ ਹੈ ਨਾ। ਮੈਂ ਤਾਂ ਪਹਿਲਾਂ ਹੀ ਪੁੱਛਿਆ ਸੀ ਸਿਆਸਤ ਨੂੰ ਸ਼ਰਮ ਆਉਂਦੀ ਹੈ, ਕਦੇ ਹਾਂ ਆਉਂਦੀ ਹੈ ਸ਼ਰਮ, ਪਹਿਲਾਂ ਸ਼ਰਮ। ਗੁਦਾਰਾ ਸਾਹਿਬ, ਇੱਕ ਹੋਰ ਗੱਲ ਇਹਨਾਂ ਨੇ ਸੰਘੇੜਾ ਸਾਹਿਬ ਨੇ ਗੱਲ ਕਹੀ ਹੈ ਇੱਥੇ ਕਿ ਸਪੀਡੀ ਜਸਟਿਸ ਮਿਲਣਾ ਚਾਹੀਦਾ, ਜਿਹੜੇ ਪੋਲੀਟੀਕਲ ਵੈਂਡੇਟਾ ਵਾਲੀ ਵੀ ਗੱਲ ਆ ਗਈ ਹੈ। ਮੇਰਾ ਇੱਕ ਸਵਾਲ ਹੈ ਕਿ ਜਦੋਂ ਜੁਡੀਸ਼ਰੀ ਸਿਸਟਮ ਦੇ ਵਿੱਚ ਇੱਕ ਰਿਪੋਰਟ ਤੁਸੀਂ ਹੁਣ ਪੜ੍ਹੀ ਹੋਊਗੀ, ਪਿੱਛੇ ਰਿਪੋਰਟ ਵੀ ਆਈ ਹੈ, 6000 ਜੱਜਾਂ ਦੀ ਕਮੀ ਹੈਗੀ ਹੈ, ਤਾਂ ਕਿਵੇਂ ਸਪੀਡੀ ਜਸਟਿਸ ਮਿਲੇਗਾ? ਦੇਖੋ, ਇੱਕ ਤਾਂ ਸਪੀਡੀ ਜਸਟਿਸ ਹੋਣਾ ਹੀ ਚਾਹੀਦਾ ਕਿਸੇ ਵੀ ਕੇਸ ਦੇ। ਸਪੀਡੀ ਜਸਟਿਸ ਐਕਿਊਜ਼ ਦਾ ਰਾਈਟ ਹੈ, ਕਿਸੇ ਵੀ ਐਕਿਊਜ਼ ਦਾ। ਇਸ ਦੇਸ਼ ਦੇ ਵਿੱਚ ਐਕਿਊਜ਼ ਦੇ ਬਹੁਤ ਸਾਰੇ ਥਾਂ ਰਾਈਟਸ ਘੱਟ ਨੇ, ਪਰ ਬਾਵਜੂਦ ਇਹਦੇ ਕ੍ਰਿਮੀਨਲ ਜੁਰਿਸਪ੍ਰੂਡੈਂਸ ਕਹਿੰਦਾ ਉਹਦੇ ਰਾਈਟ ਨੇ। ਜਿਹੜੀ ਹੁਣ ਇੱਥੇ ਗੱਲ ਆਈ ਸੀ ਕਿ ਜੀ ਜਦੋਂ ਤੱਕ ਕੇਸ ਪੈਂਡਿੰਗ ਹੈ ਨਾ, ਕਿਸੇ ਕੇਸ ਦੇ ਵਿੱਚ ਤੁਸੀਂ ਫਸ ਗਏ, ਕੇਸ ਪੈਂਡਿੰਗ ਹੈ ਤਾਂ ਬਸ ਫਿਰ ਇਹਨੂੰ ਬਾਹਰ ਕਰ ਦਿਓ, ਉਹਦਾ 'ਚ ਕੋਈ ਫੰਡਾਮੈਂਟਲ ਰਾਈਟ ਨਹੀਂ, ਕੋਈ ਕੋਨਸਟੀਟਿਊਸ਼ਨ ਰਾਈਟ ਨਹੀਂ, ਕੁਛ ਨਹੀਂ। ਇਹ ਪੂਰੇ ਕੋਨਸਟੀਟਿਊਸ਼ਨ ਦੇ ਬਿਓਂਡ ਜਾ ਕੇ ਇੱਕ ਵਿਅਕਤੀਗਤ ਇੱਛਾ ਹੋ ਸਕਦੀ ਹੈ, ਜਿਹਦੇ ਨਾਲ ਸਿਸਟਮ ਤੇ ਕੋਨਸਟੀਟਿਊਸ਼ਨ ਕੰਮ ਨਹੀਂ ਕਰ ਸਕਦਾ। ਠੀਕ ਹੈ, ਮੇਰਾ ਸਵਾਲ ਹੋਰ ਸੀਗਾ, ਮੇਰਾ ਸਵਾਲ ਇਹ ਸੀਗਾ, ਜੱਜਾਂ ਦੀ ਨਿਯੁਕਤੀ ਪੈਂਡਿੰਗ ਪਈ ਹੋਈ ਆ। ਸਰ, ਮੈਂ ਤੁਹਾਡੇ ਉਸ ਸਵਾਲ ਨੂੰ ਜਵਾਬ ਦੇ ਰਿਹਾ। ਦੂਜਾ, ਲਗਾਤਾਰ ਤੁਸੀਂ ਪਿਛਲੇ ਦਿਨ ਹੀ ਬਿਆਨ ਪੜਿਆ ਰਾਹੁਲ ਗਾਂਧੀ ਦਾ ਵੀ, ਜਦੋਂ ਸੁਧਾ ਭਾਰਦਵਾਜ ਵਗੈਰਾ ਅਰੈਸਟ ਹੋਏ, ਉਹਨਾਂ ਦਾ ਵੀ ਪਰਚੇ ਨਾ ਆ ਜੂਗਾ, ਫਿਰ ਤੁਸੀਂ ਕੀ ਕਰੋਗੇ? ਤੁਸੀਂ ਤਾਂ ਸਭ ਨੂੰ ਬਾਹਰ ਕਰਤਾ। ਇਸ ਕਰਕੇ ਸਾਡਾ ਜੁਡੀਸ਼ੀਅਲ ਸਿਸਟਮ, ਸਾਡਾ ਇਨਵੈਸਟੀਗੇਟਿੰਗ ਸਿਸਟਮ ਹਲੇ ਇੰਨਾ ਫਾਲਟੀ ਹੈ, ਜੁਡੀਸ਼ੀਅਲ ਸਿਸਟਮ ਦੇ ਵਿੱਚ ਭਰਤੀਆਂ ਨਹੀਂ ਹੋ ਰਹੀਆਂ, ਡਿਲੇ ਹੋ ਰਿਹਾ। ਜਦੋਂ ਡਿਲੇ ਹੋਣ ਕਰਕੇ ਫੈਸਲੇ ਨਹੀਂ ਹੁੰਦੇ, ਤੇ ਅਕਿਊਜ਼ਡ ਨੂੰ ਹੁਣ ਵੀ ਬਹੁਤ ਦੇਰ ਤੱਕ ਸਾਲੋ ਸਾਲ ਇੱਕ ਤ੍ਰਾਸ ਦੀ ਤੋਂ ਨਿਕਲਣਾ ਪੈਂਦਾ ਹੈ ਲਗਾਤਾਰ, ਤੇ ਕੇਸ ਦਾ ਫੈਸਲਾ ਨਹੀਂ ਹੁੰਦਾ। ਸਿੱਧੂ ਸਾਹਿਬ ਨੇ ਜਿਵੇਂ ਕਿਹਾ ਕਿ 7 ਸਾਲ 10 ਸਾਲ ਸਜ਼ਾ ਕੱਟਣ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਜੁਣ ਬਰੀ ਹੋ ਗਿਆ ਜੀ, ਚਾਰਜਿਸ ਤਾਂ ਅਪਰੂਵ ਹੀ ਨਹੀਂ ਹੁੰਦੇ ਸੀ, ਉਹ 'ਚ ਕੇਸ ਲੜ ਇਲੈਕਸ਼ਨ ਲੜਨ ਨੂੰ ਛੱਡ ਦਿਓ। ਇੱਕ ਵਾਰ ਸਜ਼ਾ ਹੋ ਕੇ 10 ਸਾਲ ਸਜ਼ਾ ਕਟਵਾ ਕੇ 7 ਸਾਲ ਸਜ਼ਾ ਕਟਵਾ ਕੇ ਸਿਸਟਮ ਦੇ ਵਿੱਚ ਸੰਭਵ ਹੈ ਕਿ ਕਿਹਾ ਜਾਵੇ ਕਿ ਪ੍ਰੂਵ ਨਹੀਂ ਹੁੰਦੀ ਸੀ, ਅਪੀਲ ਦਾ ਮਤਲਬ ਇਹ ਹੈ। ਠੀਕ ਹੈ, ਬਟ ਇਹ ਸਾਰੇ ਸਿਸਟਮ ਦੇ ਵਿੱਚ ਤੁਸੀਂ ਬਹੁਤ ਕੱਚੇ ਪੈਰਾਂ 'ਤੇ ਕਹਿ ਦਿਓ ਕਿ ਇਸ ਬੰਦੇ ਦੇ ਇਸ ਕਰਕੇ ਰਾਈਟ ਖੋਲੇ ਗਏ ਕਿਉਂਕਿ ਕੇਸ ਬਣ ਗਿਆ ਸੀ, ਸਾਡਾ ਜੁਡੀਸ਼ੀਅਲ ਸਿਸਟਮ ਅਸੀਂ ਇੰਨਾ ਮੈਚਿਓਰ ਅਤੇ ਇੰਨਾ ਪਰਿਪੱਕਵ ਨਹੀਂ ਕੀਤਾ ਕਿ ਉਹਦਾ ਕੇਸ ਦਾ ਛੇਤੀ ਫੈਸਲਾ ਹੋ ਜਾਵੇ। ਇਸ ਕਰਕੇ ਸਾਰੀ ਚਰਚਾਵਾਂ ਦੀ ਕਰਨ ਦੀ ਲੋੜ ਹੈ, ਉਹ ਸਾਰੇ ਸਿਸਟਮ ਨੂੰ ਇੰਪਰੂਵ ਕਰਨ ਦੀ ਲੋੜ ਹੈ, ਫਿਰ ਜਾ ਕੇ ਇਸ ਸਾਰੇ ਸਿਸਟਮ 'ਤੇ ਗੱਲ ਕਰਕੇ ਕਿਸੇ ਨਤੀਜੇ 'ਤੇ ਪਹੁੰਚਿਆ ਜਾ ਸਕਦਾ। ਸਿੰਪਲੀ ਕਹਿਣਾ ਹੈ ਕਿ ਬਣਾ ਦਿਓ, ਸਿੰਪਲੀ ਕਹਿਣ ਦਾ ਨਾਮ ਬਣਾ ਦਿਓ, ਇਹ ਮੈਨੂੰ ਲੱਗਦਾ ਕਿ ਟੀਵੀ 'ਤੇ ਬਹਿ ਕੇ ਕੁਛ ਕਹਿਣਾ ਇਸ ਕਰਕੇ ਕਹਿਣ ਦਾ ਤਰੀਕਾ ਹੈ, ਉਹਦੇ 'ਚ ਕੋਨਸਟੀਟਿਊਸ਼ਨ ਅਤੇ ਲੀਗਲ ਜਿਹੜੀ ਗੱਲ ਹੈ ਉਹ ਮਾਈਨਸ ਹੋ ਜਾਂਦੀ। ਚਲੋ, ਜਦੋਂ ਉੱਥੇ ਬਿੱਲ ਰੱਖਿਆ ਜਾਊਗਾ ਦਾਦਾ ਸਾਹਿਬ, 100 ਜੇ ਬਿੱਲ ਰੱਖਿਆ ਜਾਂਦਾ ਤਾਂ, ਮੰਨ ਲਓ ਬਿੱਲ ਰੱਖਿਆ ਜਾ ਰਿਹਾ, 186 ਜਿਹਨਾਂ 'ਤੇ ਦਾਗ ਲੱਗੇ ਹੋਏ ਆ, ਉਹ ਕਿੱਧਰ ਭੁਗਤਣਗੇ? ਫਿਰ ਮੈਂ ਕਹਿਣਾ ਚਾਹੁੰਦਾ, ਹਾਂ, ਜਿਹੜਾ ਮੈਂ ਬਾਰ-ਬਾਰ ਕਹਿ ਰਿਹਾ, ਜਿਹੜਾ ਸਿਸਟਮ ਦੇ ਝੂਠੇ ਕੇਸ ਬਣਦੇ ਨੇ, ਦੂਜੇ ਪਾਸੇ ਇੱਕ ਹੋਰ ਕੇਸ ਹੁੰਦੇ ਨੇ, ਜਿਵੇਂ ਇਹਨਾਂ ਨੇ ਕਿਹਾ 10 ਪੈਸੇ ਦੇ ਵੀ ਕੇਸ ਹੈ, ਪਰ ਸਾਡਾ ਕਾਨੂੰਨ ਤਾਂ ਕਹਿੰਦਾ ਨਾ 10 ਪੈਸੇ ਦੇ ਕੇਸ ਦੇ ਸਜ਼ਾ ਘੱਟ ਹੈ ਅਤੇ 10 ਕਰੋੜ ਦੇ ਜ਼ਿਆਦਾ ਹੈ, ਜਾਂ ਮਰਡਰ ਦੀ ਸਜ਼ਾ ਜ਼ਿਆਦਾ ਹੈ ਅਤੇ ਮਾਰਪੀਟ ਦੀ ਘੱਟ ਹੈ। ਹੁਣ ਮਾਰਪੀਟ ਵਾਲੇ ਕੇਸ ਨੂੰ ਅਤੇ ਮਰਡਰ ਦੇ ਕੇਸ ਦੇ ਵਿੱਚ ਇਕੁਏਟ ਤਾਂ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਜ਼ਾ ਕਿੰਨੀ ਹੋਣੀ ਹੈ, ਕਿਸ ਤਰ੍ਹਾਂ ਦੇ ਕੇਸ ਦੇ ਵਿੱਚ ਚਾਰਜਿਸ ਲੱਗੇ, ਪਰ ਮੈਨੂੰ ਲੱਗਦਾ ਕਰਪਸ਼ਨ ਦਾ, ਐਨਡੀਪੀਐਸ ਦਾ, ਕਿਹੜਾ ਕੇਸ? ਹਾਂ, ਇਸ ਕਰਕੇ ਮੈਨੂੰ ਲੱਗਦਾ ਜਿਹੜੇ ਬਹੁਤ ਸੀਰੀਅਸ ਕ੍ਰਾਈਮਸ ਨੇ ਉਹਨਾਂ ਦੇ ਵਿੱਚ ਚਾਰਜਿਸ ਫਰੇਮ ਹੋਣ ਤੋਂ ਬਾਅਦ ਤੁਹਾਨੂੰ ਮੰਨ ਲੈਣਾ ਚਾਹੀਦਾ, ਕਿਉਂਕਿ ਚਾਰਜਿਸ ਕਦੋਂ ਫਰੇਮ ਹੁੰਦੇ ਨੇ? ਚਾਰਜਿਸ ਫਰੇਮ ਹੋਣ ਤੋਂ ਪਹਿਲਾਂ ਪੂਰੀ ਇਨਵੈਸਟੀਗੇਸ਼ਨ ਦੀ ਰਿਪੋਰਟ ਆ ਜਾਂਦੀ ਹੈ, ਫਿਰ ਅਕਿਊਜ਼ਡ ਆਰਗਿਊ ਕਰਦਾ ਉਦੋਂ ਤੱਕ, ਜਿਹੜਾ ਡਿਫੈਂਸ ਦਾ ਉਹਨੂੰ ਮੌਕਾ ਨਹੀਂ ਮਿਲਦਾ, ਪਰ ਘੱਟੋ ਘੱਟ ਆਰਗਿਊ ਕਰਦਾ ਨਾ, ਪ੍ਰੇਮੇ ਫੇਸੇ ਕੇਸ ਬਣਦਾ। ਬਟ ਇਨ ਸੀਰੀਅਸ ਕੇਸਿਸ ਜਿੱਥੇ ਸਜ਼ਾ ਜ਼ਿਆਦਾ ਹੈ, 7 ਸਾਲ ਹੈ, 10 ਸਾਲ ਹੈ, ਕੁਛ ਇਸ ਤਰ੍ਹਾਂ ਉਹਦੇ 'ਚ ਕੈਟੇਗਰੀਜ਼ ਬਣਾਈ ਜਾ ਸਕਦੀਆਂ ਨੇ, ਇਸ ਲਾਈਨ 'ਤੇ ਸੋਚਣਾ ਸ਼ੁਰੂ ਕਰਨਾ ਚਾਹੀਦਾ। ਪਾਰਟੀਆਂ ਨੂੰ ਸਿਰਫ ਲਫਾਜ਼ ਹੀ ਨਹੀਂ, ਸੀਰੀਅਸ ਗੱਲ ਵੱਲ ਜਾਣ ਦੀ ਲੋੜ ਹੈ, ਜਿਹਦੇ ਕਰਕੇ ਇਹਦੇ ਬਾਰੇ ਅੱਗੇ ਤੁਰ ਸਕੇ। ਠੀਕ ਹੈ, ਇੱਕ ਛੋਟਾ ਬ੍ਰੇਕ ਲੈਣਾ, ਮੈਂ ਗੁਰਪ੍ਰੀਤ ਸੰਧੂ ਆ ਰਿਹਾ ਵਾਪਸ। ਸੀਰੀਅਸ ਚਰਚਾ ਜ਼ਰੂਰਤ ਹੈ, ਸਾਰੇ ਕੇਸ ਨੂੰ ਪੜ੍ਹਨਾ ਪਵੇਗਾ, ਉਸ 'ਤੇ ਕੀ ਸੁਪਰੀਮ ਕੋਰਟ ਨੇ ਇੰਸਟਰਕਸ਼ਨ ਦਿੱਤੀਆਂ ਹੈਗੀਆਂ, ਕਿਹੜੀਆਂ ਕਿਹੜੀਆਂ ਹਦਾਇਤਾਂ ਦਿੱਤੀਆਂ ਹੈਗੀਆਂ, ਉਸ ਨੂੰ ਦੇਖਣਾ ਪਵੇਗਾ। ਉਸ ਤੋਂ ਬਾਅਦ ਦੇਸ਼ ਦੀ ਸੰਸਦ ਆ ਜਿਹੜੀ ਉਹ ਕੀ ਫੈਸਲਾ ਕਰਦੀ ਹੈ, ਦੇਸ਼ ਦੀ ਸੰਸਦ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਪਾਰਟੀ ਹੈ ਉਹ ਬਿੱਲ ਲੈ ਕੇ ਆਉਂਦੀ ਕਿ ਨਹੀਂ ਆਉਂਦੀ, ਸਵਾਲ ਬਹੁਤ ਸਾਰੇ ਹੈਗੇ, ਕਿਉਂਕਿ ਟੀਵੀ 'ਤੇ ਕੁਛ ਹੋਰ ਅਤੇ ਅਸਲ ਵਿੱਚ ਕੁਛ ਹੋਰ। ਗੁਦਾਰਾ ਸਾਹਿਬ ਇਹ ਗੱਲ ਕਹਿ ਰਹੇ, ਪਰ ਸਵਾਲ ਇਹ ਹੈ ਕਿ ਵੈਬਸਾਈਟ 'ਤੇ ਜੇ ਤੁਸੀਂ ਜਾਣਕਾਰੀ ਦੇ ਰਹੇ ਹੋ ਤਾਂ ਉਹ ਕਿੰਨੀ ਦੇਰ ਲਈ ਹੋਵੇਗੀ? ਸਵਾਲ ਇਹ ਵੀ ਬਹੁਤ ਮਹੱਤਵਪੂਰਨ। ਬਿਲਕੁਲ, ਵਾਪਸ ਆ ਰਹੇ ਹਾਂ। ਸੁਪਰੀਮ ਕੋਰਟ ਦੀ ਦਾਖੀ ਉਮੀਦਵਾਰ ਦਿੱਤੀਆਂ ਹਦਾਇਤਾਂ ਨੂੰ ਕਿਹੜੀ ਧਿਰ ਮੰਨੇਗੀ? ਗੁਰਪ੍ਰੀਤ ਸੰਧੂ, ਵੈਬਸਾਈਟ 'ਤੇ ਇੱਕ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈਗੀ ਹੈ, ਜਦੋਂ ਵੈਬਸਾਈਟ 'ਤੇ ਜਾਣਕਾਰੀ ਦੇਣੀ ਹੁੰਦੀ ਹੈ, ਆਮ ਆਦਮੀ ਪਾਰਟੀ ਨੇ ਚੰਦੇ ਵਾਲੀ ਜਾਣਕਾਰੀ ਇਸ ਲਈ ਹਟਾ ਦਿੱਤੀ ਸੀ ਕਿਉਂਕਿ ਉਹ ਕਹਿੰਦੇ ਸੀ ਸਾਡੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈਗਾ, ਇਸ ਲਈ ਅਸੀਂ ਹਟਾ ਰਹੇ ਹਾਂ।
ਠੀਕ ਹੈ ਕਿਉਂ ਝੂਠੇ ਦੋਸ਼ ਲਾਈ ਜਾਂਦੇ ਹੋ ਗਰਲ ਸੰਧੂ ਸਾਹਿਬ ਤੁਸੀਂ ਪ੍ਰੋਪਰ ਗੱਲ ਕਰੋ ਮੈਂ ਤੁਹਾਡੀ ਪਾਰਟੀ ਦਾ ਨੁਮਾਇੰਦਾ ਰਿਹਾ ਨਹੀਂ ਨਹੀਂ ਨੁਮਾਇੰਦੇ ਰਹੇ ਆ ਤੇ ਤੁਸੀਂ ਭਗੌੜੇ ਹੋ ਗਏ ਤੇ ਤਾਂ ਮਲੇ ਥੋੜੀ ਪਾਰਟੀ ਦੇ ਵਿੱਚ ਚੱਕੜਸ਼ਾਲੀ ਕਰੀ ਚਲੋ ਆਪਣੇ ਮੁੱਦੇ ਦੀ ਗੱਲ ਕਰੋ ਜਿਹੜਾ ਤੁਹਾਡਾ ਮੁੱਦਾ ਹੈਗਾ ਐਵੇਂ ਬਿਨਾ ਮਤਲਬ ਤੁਸੀਂ ਚੱਕੜਸ਼ਾਲੀ ਕਰਨੇ ਕੋ ਬੋਲਦਾ ਨਹੀਂ ਕਿ ਕੱਲੇ ਆਮ ਆਦਮੀ ਪਾਰਟੀ ਨੂੰ ਹੀ ਰੌਲਾ ਪਾਉਣ ਦਾ ਨਹੀਂ ਨਹੀਂ ਆਰਾਮ ਨਾਲ ਬੈਠੋ ਗੱਲ ਸਵਾਲ ਮੈਨੂੰ ਹੋਇਆ ਤੁਹਾਡੀ ਵਾਰੀ ਆਊਗੀ ਤੁਸੀਂ ਬੋਲਿਓ ਵੈਬਸਾਈਟ ਦਾ ਜੀ ਤੁਸੀਂ 10 ਬਣਾ ਲਓ ਠੀਕ ਹੈ ਜੀ ਸਿਲੈਕਟਿਵਲੀ ਉੱਤੇ ਪਾ ਦਿਓ ਜਿਵੇਂ ਗਦਾਰਾ ਸਾਹਿਬ ਕਹਿੰਦੇ ਵੀ ਇੱਕ ਦੇ ਉੱਤੇ ਹਲੇ ਪਰਚਾ ਹੀ ਹੋਇਆ ਉਹਦਾ ਕੀ ਪਾਓਗੇ ਤੁਸੀਂ ਵੀ ਮੇਰੇ ਤੇ ਪਰਚਾ ਹੋਇਆ ਜੇ ਫੈਸਲਾ ਨਹੀਂ ਹੋਇਆ ਜਾਂ ਤੁਸੀਂ ਇੱਕ ਕਨਵਿਕਸ਼ਨ ਪਾਓਗੇ ਜਾਂ ਤੁਸੀਂ ਕਹੋਗੇ ਵੀ ਮੈਂ ਇਹਦੇ 'ਚ ਮੇਰੀ ਸੰਭਾਵਨਾ ਹੈਗੀ ਆ ਵੀ ਮੈਂ ਜੇ ਮੈਨੂੰ ਸੈਸ਼ਨ ਕੋਰਟ ਨੇ ਟੰਗਤਾ ਤਾਂ ਮੈਂ ਹਾਈ ਕੋਰਟ 'ਚ ਛੁੱਟ ਜਾਊਂ ਸੰਭਾਵਨਾ ਕੁਛ ਉਹ ਫੈਕਟਸ ਉਹ ਦੱਸਣੇ ਪੈਣਗੇ ਫੈਕਟਸ ਕੀ ਹੈ ਉਹ ਤਾਂ ਪਾਤਾ ਮੈਂ ਕਹਿੰਦਾ ਵੀ ਮੇਰੇ ਉੱਤੇ ਸੱਤ FIR ਲੌਜ ਹੋਈ ਐਵੇਂ ਆ ਤੇ ਉਹ ਸਾਰੀਆਂ ਇਨ ਪ੍ਰੋਸੈਸ ਨੇ ਤੇ ਮੈਂ ਤਾਂ ਇਲੈਕਸ਼ਨ ਲੜ ਸਕਦਾ ਤੇ ਮੈਨੂੰ ਫਰਕ ਕੀ ਪਿਆ ਉਹਦੇ ਨਾਲ ਮੈਂ ਦੱਸਣਾ ਤਾਂ ਪਊਗਾ ਨਾ ਕੀ ਲੋਕਾਂ ਨੂੰ ਬਦਲਾਓ ਉਹ ਹੁਣ ਵੀ ਐਫੀਡੇਵਿਟ 'ਚ ਦੇਣਾ ਪੈਂਦਾ ਆ ਰੋਜ਼ ਕੇਸ ਹੁੰਦੇ ਆ ਐਫੀਡੇਵਿਟ ਦੇਣਾ ਗੱਲ ਹੋਰ ਹੈ ਐਫੀਡੇਵਿਟ ਨੂੰ ਕਿੰਨੇ ਜਣੇ ਜਾ ਕੇ ਵੈਬਸਾਈਟ ਤੇ ਦੇਖਦੇ ਆ ਲੋਕ ਸਭਾ ਦੀ ਚੋਣ ਕਮਿਸ਼ਨ ਦੀ ਉਹ ਵੱਖਰੀ ਗੱਲ ਹੈਗੀ ਆ ਸਵਾਲ ਇਹ ਹੈਗਾ ਸਿਆਸੀ ਪਾਰਟੀਆਂ ਦੀ ਵੈਬਸਾਈਟ ਤੇ ਹੋਣਾ ਚਾਹੀਦਾ ਇਲੈਕਟ੍ਰੋਨਿਕ ਮੀਡੀਆ ਤੇ ਹੋਣਾ ਚਾਹੀਦਾ ਪ੍ਰਿੰਟ ਮੀਡੀਆ ਸਵਾਲ ਇਹ ਹੈ ਇਲੈਕਟ੍ਰੋਨਿਕ ਮੀਡੀਆ ਕਿ ਕੋਰਟ ਦਾ ਜੋ ਕਹਿੰਦਾ ਸਵਾਲ ਇਹ ਹੈ ਕਿ ਕਾਂਗਰਸ ਤੇ ਅਕਾਲੀ ਦਾ ਨਾ ਬੀਜੇਪੀ ਇਹ ਪਾਣਗੇ ਕਿ ਸਾਡੇ ਆਹ ਲੀਡਰ ਨੇ ਸਾਡਾ ਫਲਾਣਾ ਮੁੱਖ ਮੰਤਰੀ ਹੈ ਫਲਾਣਾ ਸਾਡਾ ਅਧਿਆਕਸ਼ ਹੈ ਇਹਦੇ ਖਿਲਾਫ ਪਰਚੇ ਨੇ ਇਹ ਚਾਰਜਸ ਫਰੇਮ ਹੋਏ ਨੇ ਇਹ ਪਾਣਾ ਪਏਗਾ ਨਾ ਸਿੰਪਲ ਨਹੀਂ ਨਹੀਂ ਵਾਈ ਨਾਟ ਪਰ ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਇਹ ਵਕੀਲਾਂ ਵਾਲੀ ਕਿ ਸਾਡੇ ਮੁੱਖ ਮੰਤਰੀ ਤੇ ਦਿਸ ਵਿਲ ਬੀ ਅ ਲਿਸਟ ਆਫ ਪੀਪਲ ਕਿ ਪਾਰਟੀ ਦੇ ਆਹ ਪ੍ਰਵਕਤਾ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਐਂਡ ਬਾਈ ਨੇਮ ਹਰ ਕਦੇ ਅਗੇਂਸਟ ਆਹ ਪੈਂਡਿੰਗ ਕੇਸ ਦਾ ਵੈਬਸਾਈਟ ਤੇ ਪਾਉਣਗੇ ਪਾਉਣੇ ਚਾਹੀਦੇ ਆ ਪਾ ਦੇਵਾਂਗੇ ਗੱਲ ਇਹਦਾ ਹੱਲ ਕੀ ਹੈ ਮਸਲਾ ਇਹ ਹੈ ਹੀ ਨਹੀਂ ਦਿਸ ਇਜ਼ ਅ ਵੈਰੀ ਕਲੀਅਰ ਸਟੇਟਮੈਂਟ ਆਫ ਦੀ ਐਸਕੇਪਿਜ਼ਮ ਆਫ ਦ ਜੁਡੀਸ਼ਰੀ ਫਰੋਮ ਕਮਿੰਗ ਡਾਊਨ ਹੈਵਲੀ ਕਿਉਂ ਕਨਸੈਸ਼ਨ ਹੋਵੇ ਸਿਰਫ ਪੈਂਡਿੰਗ ਕੇਸਿਸ ਦਾ ਪੋਲੀਟੀਸ਼ੀਅਨ ਨੂੰ ਜਾਂ ਲਾਅ ਮੇਕਰ ਨੂੰ ਕਿਉਂ ਹੋਵੇ ਦੂਸਰੀ ਗੱਲ ਜੇ ਮੈਂ ਇਹ ਕਹਿੰਦੇ ਜੀ ਫੰਡਾਮੈਂਟਲ ਰਾਈਟ ਖੋਲੇ ਕਿਸੇ ਤੇ ਪਰਚਾ ਝੂਠਾ ਹੋਇਆ ਤੇ ਕਿਸੇ ਤੇ ਕਤਲ ਦਾ ਪਰਚਾ ਝੂਠਾ ਹੋਇਆ ਉਹਦੇ 10 ਸਾਲ ਮੋੜੋਗੇ ਕਿਵੇਂ ਤੁਸੀਂ ਇਹ ਤੇ 3 ਮਹੀਨੇ ਵਾਸਤੇ ਰੌਲਾ ਪੈ ਜਾਂਦਾ ਠੀਕ ਹੈ ਲੈਟ them be taken out of the purview ਹਰਜੀਤ ਸਿੰਘ ਗਰੇਵਾਲ ਵੈਬਸਾਈਟ ਤੇ ਜਾਣਕਾਰੀਆਂ ਸਾਂਝੀਆਂ ਕਰਾਂਗੇ ਕੈਨ ਕਮ ਬੈਕ ਐਂਡ ਫਾਈਟ ਨੈਕਸਟ ਟਾਈਮ ਵੈਬਸਾਈਟ ਤੇ ਜਾਣਕਾਰੀਆਂ ਸਾਂਝੀਆਂ ਕਰਾਂਗੇ ਬੜਾ ਔਖਾ ਸਵਾਲ ਹੈ ਬਿਲਕੁਲ ਕਰਨੀਆਂ ਚਾਹੀਦੀਆਂ ਨੇ ਹੋਣੀਆਂ ਚਾਹੀਦੀਆਂ ਨੇ ਕਰਨੀਆਂ ਤਾਂ ਚਾਹੀਦੀਆਂ ਤੁਸੀਂ ਕਰੋਗੇ ਕਿ ਨਹੀਂ ਆਪਦੀ ਪਾਰਟੀ ਦਾ ਕਿਉਂ ਨਹੀਂ ਜਵਾਬ ਦਿੰਦੇ ਗੱਲ ਸਮਝ ਲਓ ਮੇਰੀ ਪਾਰਟੀ ਦੀ ਗੱਲ ਸਮਝ ਲਓ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਨੇ ਲੋਕਤੰਤਰ ਜਿਹੜਾ ਉਹ ਟ੍ਰੈਡੀਸ਼ਨਸ ਤੇ ਬੇਸ ਕਰਦਾ ਪਰੰਪਰਾਵਾਂ ਤੇ ਆਧਾਰਿਤ ਹੁੰਦਾ ਅਸੀਂ ਅੱਛੀਆਂ ਪਰੰਪਰਾਵਾਂ ਪਾਵਾਂਗੇ ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਐਫਰਟਸ ਕੀਤੀਆਂ ਨੇ ਕੋਸ਼ਿਸ਼ਾਂ ਆਉਂਦੀਆਂ ਤਾਂ ਉਹ ਅੱਛੀਆਂ ਪੈਣਗੀਆਂ ਸਾਰਿਆਂ ਨੂੰ ਵੀ ਪਾਉਣੀਆਂ ਪੈਣਗੀਆਂ ਔਰ ਕਾਨੂੰਨ ਬਣੇਗਾ ਤਾਂ ਸਾਰਿਆਂ ਦੇ ਲਈ ਪੈਣਗੀਆਂ ਠੀਕ ਹੈ ਆਪਦੇ ਆਪ ਸਿਆਸਤ ਨਹੀਂ ਸੁਧਰ ਸਕਦੀ ਕੋਰਟ ਹੀ ਸੁਧਾਰੇਗਾ ਕੋਰਟ ਦਾ ਡੰਡਾ ਹੀ ਆਪਣੇ ਆਪ ਰਜੀਵ ਦਰਾ ਸਾਹਿਬ ਐਡੀ ਵੱਡੀ ਗੱਲ ਤੇ ਡਿਡਕਸ਼ਨ ਨਹੀਂ ਆ ਸਕਦੀ ਰਜੀਵ ਦਰਾ ਸਾਹਿਬ ਇੱਕ ਵੈਬਸਾਈਟ ਤੇ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਕਿ ਇਹ ਦੱਸਿਆ ਗਿਆ ਕਿ ਕਿੰਨੀ ਦੇਰ ਤੱਕ ਉਹ ਜਾਣਕਾਰੀ ਰਹੂਗੀ ਪਬਲਿਸ਼ ਸਰ ਕਿਉਂਕਿ ਸਵਾਲ ਇਹ ਹੈ ਕਿਉਂਕਿ ਜਦੋਂ ਨੋਮੀਨੇਸ਼ਨ ਫਾਈਲ ਕਰਤੇ ਉਸ ਤੋਂ ਬਾਅਦ 3 ਵਾਰੀ ਇਨਫੋਰਮੇਸ਼ਨ ਦੇਣੀ ਹੈ ਉਹ ਵੈਬਸਾਈਟ ਤੱਕ ਜਾਣਕਾਰੀ ਕਿੰਨੀ ਦੇਰ ਰਹੇਗੀ ਕਿੰਨੀ ਕਲੀਅਰ ਲਿਖਿਆ ਯਾਰ ਇਹਦੇ ਚਾਦੋਗੀ ਇੱਕ ਮਿੰਟ ਕੈਂਡੀਡੇਟ ਦਾ ਇੱਕ ਗੁਰਪੀ ਸੰਧੂ ਮੈਂ ਤੁਹਾਨੂੰ ਵੀ ਦੱਸਣਾ ਪੇਪਰ ਫਾਈਲ ਕਰਨ ਤੋਂ ਬਾਅਦ ਉਹਨੇ 3 ਵਾਰੀ ਪਾਉਣਾ ਬਿਲਕੁਲ ਠੀਕ ਬਿਲਕੁਲ ਠੀਕ ਗੁਰਦਾਰ ਸਾਹਿਬ ਇਹਦੇ ਕੀ ਸਵਾਲ ਕੀ ਹੈ ਵੈਬਸਾਈਟ ਤੇ ਪਾਣ ਦਾ ਮਤਲਬ ਹੈ ਕਿ ਨੋਮੀਨੇਸ਼ਨ ਦੇ ਨਾਲ ਹੀ ਪਾਏਗੀ ਪਾਰਟੀ ਦੇ ਇਲੈਕਸ਼ਨ ਤੱਕ ਉਹ ਰਹੇਗਾ ਇਹਨੂੰ ਇਸ ਤੋਂ ਇਲਾਵਾ ਅੰਡਰਸਟੈਂਡ ਕਰਨਾ ਕਿ ਇੱਕ ਵਾਰ ਪਾਇਆ ਤੇ ਹਟਾਤਾ ਇਟਸ ਨੋਟ ਲਾਈਕ ਦੈਟ ਠੀਕ ਹੈ 3 ਵਾਰ ਉਹਨਾਂ ਨੇ ਪਬਲਿਸਾਈਜ਼ ਕਰਨਾ ਹੈ ਅਖਬਾਰਾਂ 'ਚ ਮੀਡੀਆ ਤੇ ਵਾਈਡਲੀ ਕੀ ਹੈ ਵਾਈਡਲੀ ਨੂੰ ਇੰਟਰਪ੍ਰੇਟ ਵੀ ਉਹਨਾਂ ਨੇ ਕੀਤਾ ਪਰਿਭਾਸ਼ਿਤ ਕੀਤਾ ਪਰ ਮੈਂ ਇੱਕ ਗੱਲ ਫਿਰ ਕਹਿਣਾ ਚਾਹੁੰਦਾ ਵਿਚਾਰ ਬਹੁਤ ਸੋਹਣਾ ਹੈ ਕਿ ਜਿਹੜੇ ਜਿਹਨਾਂ ਦੇ ਖਿਲਾਫ ਚਾਰਜਿਸ ਫਰੇਮ ਹੋ ਗਏ ਜਿਹੜੇ ਦੋਸ਼ੀ ਨੇ ਉਹ ਕਿਉਂ ਪਾਰਲੀਮੈਂਟ 'ਚ ਜਾਣ ਉਹ ਇਲੈਕਸ਼ਨ ਹੀ ਕਿਉਂ ਲੜਨ ਇਹ ਬਹੁਤ ਸੁੰਦਰ ਗੱਲ ਲੱਗਦੀ ਹੈ ਬਟ ਕੀ ਅਸੀਂ ਇਸ ਸੁੰਦਰ ਗੱਲ ਨੂੰ ਸਿਰਫ ਆਪਦੇ ਮਨ ਦੀ ਇੱਛਾ ਤੇ ਸੁੰਦਰ ਹੈਗੀ ਲੱਗਦੀ ਹੈ ਇਸ ਕਰਕੇ ਗੱਲ ਕਰੀਏ ਕਿ ਸਾਡੇ ਦੇਸ਼ ਦੇ ਸੰਵਿਧਾਨ ਦੀ ਕ੍ਰਿਮੀਨਲ ਜੁਰਿਸਪ੍ਰੂਡੈਂਸ ਦੀ ਪੂਰੀ ਜਿਹੜੀ ਪਾਲਿਸੀ ਹੈ ਪੂਰੀ ਜਿਹੜੀ ਸਕੀਮ ਹੈ ਉਹਦੇ ਮੁਤਾਬਿਕ ਸੋਚੀਏ ਸਾਡੀ ਪੂਰੀ ਪਾਲਿਸੀ ਕੀ ਹੈ ਰਾਦਰ ਮੈਂ ਤਾਂ 3 ਦਿਨ ਕੁਝ ਦਿਨ ਪਹਿਲਾਂ 19 ਤਰੀਕ ਨੂੰ ਅਸ਼ਵਨੀ ਕੁਮਾਰ ਜਿਹੜੇ ਲਾਅ ਮਿਨਿਸਟਰ ਰਹੇ ਨੇ ਕਾਂਗਰਸ ਦੇ ਵਿੱਚ ਉਹਨਾਂ ਦੀ ਬਹਿਸ ਸੁਣ ਰਹੇ ਸੀ ਰੋਮਿਲਾ ਥਾਪੜ ਦੇ ਕੇਸ ਦੇ ਵਿੱਚ ਇਹੀ ਵਾਜ਼ ਆਰਗਿਊਇੰਗ ਕਿ ਕਨਸਟੀਟਿਊਸ਼ਨਲ ਸਕੀਮ ਸਾਡੀ ਇਹ ਹੈ ਕਿ ਜਿਹਦੇ ਵਿੱਚ ਤੁਸੀਂ ਕਨਸਟੀਟਿਊਸ਼ਨ ਦੇ ਵਿੱਚ ਨੈਚੁਰਲ ਜਸਟਿਸ ਦਾ ਬਹੁਤ ਵੱਡਾ ਪ੍ਰਿੰਸੀਪਲ ਹੈ ਜਿਹਨੂੰ ਫਾਲੋ ਕੀਤਾ ਜਾਂਦਾ ਹੈ ਕ੍ਰਿਮੀਨਲ ਲਾਅ ਦੇ ਵਿੱਚ ਨਹੀਂ ਕੀਤਾ ਜਾਂਦਾ ਐਂਡ ਹੀ ਵਾਜ਼ ਆਰਗਿਊਇੰਗ ਇਨ ਦ ਕੇਸ ਜਿਹੜੇ ਰੋਮਿਲਾ ਥਾਪਰ ਨੇ ਸੁਧਾ ਭਾਰਦਵਾਜ ਵਰਵਰਾ ਰਾਓ ਤੇ ਇਹਨਾਂ ਦੇ ਕੇਸ ਦੇ ਵਿੱਚ ਜਿਹੜੀ ਪਾਈ ਹੋਈ ਹੈ ਉਹਦੇ 'ਚ ਆਰਗਿਊ ਕਰ ਰਹੇ ਸੀ ਬਟ ਆਈ ਵਾਂਟ ਟੂ ਸੇਜ਼ ਮੈਨੂੰ ਲੱਗਿਆ ਵੀ ਕਾਂਗਰਸ ਦੇ ਵਿੱਚੋਂ ਰਹੇ ਨੇ ਉਸ ਦੌਰ ਦੇ ਵਿੱਚ ਬਹੁਤ ਕੁਝ ਨਹੀਂ ਹੋਇਆ ਬਟ ਵਟ ਹੀ ਇਜ਼ ਆਰਗਿਊਇੰਗ ਦੈਟ ਇਜ਼ ਸੈਂਸੀਬਲ ਕ੍ਰਿਮੀਨਲ ਲਾਅ ਨੂੰ ਜਦੋਂ ਵੇਖਦੇ ਹੋ ਤੁਸੀਂ ਇਹ ਨਹੀਂ ਹੋ ਸਕਦਾ ਕਿ ਮੈਨੂੰ ਇਹ ਚੰਗਾ ਲੱਗਦਾ ਹੈ ਕਿ ਜਿਹਨੇ ਕੁਝ ਕੀਤਾ ਦਿਸ ਇਜ਼ ਅ ਵੇ ਆਫ ਲਿੰਚਿੰਗ
ਕੀ ਤੁਸੀਂ ਲਿੰਚਿੰਗ ਨੂੰ ਪ੍ਰਮੋਟ ਕਰਨਾ ਚਾਹੁੰਦੇ ਹੋ? ਕੀ ਤੁਸੀਂ ਜਸਟਿਸ ਦੀ ਕੋਈ ਸਕੀਮ ਬਣਾਉਣਾ ਚਾਹੁੰਦੇ ਹੋ? ਜਸਟਿਸ ਜਿੱਥੇ ਜਾਂਚ ਹੋਏਗੀ, ਜਿੱਥੇ ਜਾਂਚ ਤੋਂ ਬਾਅਦ ਟ੍ਰਾਇਲ ਹੋਏਗਾ, ਟ੍ਰਾਇਲ ਦੇ ਵਿੱਚ ਪੂਰਾ ਮੌਕਾ ਮਿਲੇਗਾ, ਮੌਕਾ ਮਿਲਣ ਤੋਂ ਬਾਅਦ ਕੋਰਟ ਸਜ਼ਾ ਦੇਵੇਗੀ। ਹੁਣ ਦੂਜੀ ਗੱਲ, ਇਹਦੇ ਵੀ ਬਹੁਤ ਬਹਿਸ ਚੱਲ ਰਹੀ ਹੈ ਕਿ ਜਿਹੜੇ 7 ਸਾਲ ਜਿਹੜੀ ਟ੍ਰਾਇਲ ਜਦੋਂ ਅਪੀਲ ਪੈਂਡਿੰਗ ਹੈ ਕਿ ਬੰਦੇ ਨੂੰ ਉਨੀ ਦੇਰ ਅੰਦਰ ਰੱਖਿਆ ਜਾਵੇ, ਕਿ ਲਾਅ ਇਜ਼ ਦਾ ਬੇਲ ਐਂਡ ਡਿਨਾਇਲ ਆਫ ਦਾ ਬੇਲ ਇਜ਼ ਦਾ ਲਾਅ, ਇਹ ਵੀ ਬਹਿਸ ਹੈ। ਇਹ ਸਾਰੇ ਕ੍ਰਿਮੀਨਲ ਲਾਅ ਦੇ ਜਸਟਿਸ ਦੇ ਪ੍ਰਤੀ ਬਹਿਸ ਹੈ। ਜਸਟਿਸ ਨੂੰ ਜਦੋਂ ਅਸੀਂ ਵੇਖਦੇ ਹਾਂ ਤਾਂ ਇਸ ਪਾਰਲੀਮੈਂਟ ਦੇ ਵਿੱਚ ਕ੍ਰਿਮੀਨਲਸ ਨਾ ਜਾਣ, ਇੱਕ ਦੈਟ ਇਜ਼ ਅ ਵਨ ਥਿੰਗ, ਬਟ ਐਟ ਦ ਸੇਮ ਟਾਈਮ ਜਸਟਿਸ ਇਹ ਵੀ ਹੈ ਕਿ ਕਿਸੇ ਨਿਰਦੋਸ਼ ਨੂੰ ਉਹਦੇ ਫੰਡਾਮੈਂਟਲ ਰਾਈਟਸ ਤੋਂ, ਉਹਦੇ ਕੰਸਟੀਟਿਊਸ਼ਨਲ ਰਾਈਟਸ ਤੋਂ, ਸਟੈਚੂਟ ਰਾਈਟਸ ਤੋਂ ਵਾਂਝਾ ਨਾ ਰੱਖਿਆ ਜਾਵੇ। ਇਸ ਕਰਕੇ ਜਿਹੜਾ ਅੱਜ ਕੱਲ੍ਹ ਦੌਰ ਆ ਗਿਆ, ਬੜੀ ਵਿਚਿੱਤਰ ਗੱਲ ਹੈ, ਕਾਂਗਰਸ ਦੇ ਦੌਰ ਦੇ ਵਿੱਚ ਕਦੇ ਕਦੇ ਇਸ ਤਰ੍ਹਾਂ ਗੱਲਾਂ ਹੁੰਦੀਆਂ ਸੀ। ਇਹ ਬੀਜੇਪੀ ਦਾ ਆਰਗੂਮੈਂਟ ਹੈ ਕਿ ਅਚਾਨਕ ਤੁਸੀਂ ਇੰਨਾ ਵੱਡਾ ਹਾਈਪ ਕ੍ਰੀਏਟ ਕਰਕੇ ਗੱਲ ਕਰੋ ਤੇ ਸਾਰੇ ਪਾਸੇ ਇੱਕ ਸਵੇ ਕਰ ਦਿਓ, ਤੇ ਇਸ ਤੋਂ ਬਚਣ ਦੀ ਲੋੜ ਹੈ। ਤੇ ਜਦੋਂ ਔਖੇ ਵੇਲੇ ਹੁੰਦੇ ਨੇ ਉਦੋਂ ਹੀ ਸਮਾਜ ਦੇ ਬੰਦਿਆਂ ਨੂੰ ਗੰਭੀਰਤਾ ਨਾਲ ਬਹਿ ਕੇ ਗੰਭੀਰਤਾ ਨਾਲ ਸੋਚਣਾ ਚਾਹੀਦਾ, ਤੇ ਇੱਕ ਪਾਸੇ ਸਵੇ ਕਰਨ ਦੀ ਬਜਾਏ ਕੰਪ੍ਰੀਹੈਂਸਿਵ ਸਮਗਰਤਾ ਨਾਲ ਸੋਚਣਾ ਚਾਹੀਦਾ। ਜਿਹੜੇ ਨਹੀਂ ਸੋਚਦੇ ਉਹ ਮੈਨੂੰ ਲੱਗਦਾ ਅਲਟੀਮੇਟਲੀ ਸਮਾਜ ਨੂੰ ਗਲਤ ਪਾਸੇ ਲੈ ਜਾਂਦੇ ਨੇ। ਇੱਕ ਸਵਾਲ ਹੋਰ ਵੀ ਚਰਚਾ ਵਿੱਚ ਚੱਲ ਰਿਹਾ ਹੈਗਾ, ਜਿਹਨਾਂ ਨੂੰ ਜਿਹੜੇ ਆਗੂਆਂ ਨੂੰ ਜੇਲ੍ਹ ਹੋ ਚੁੱਕੀ ਹੈ, ਚਾਹੇ ਉਹ ਓਮ ਪ੍ਰਕਾਸ਼ ਚੌਟਾਲਾ, ਚਾਹੇ ਉਹ ਲਾਲੂ ਪ੍ਰਸਾਦ ਯਾਦਵ ਹੈ, ਇਹਨਾਂ ਦੇ ਮਾਮਲੇ ਦੇ ਵਿੱਚ ਇਸ ਪੂਰੀ ਡਿਸੀਜ਼ਨ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਂਦਾ? ਸਰ ਉਹ ਤਾਂ ਸਜ਼ਾ ਹੋ ਚੁੱਕੇ ਨੇ, ਸਜ਼ਾ ਹੋਏ ਉਹ ਇਲੈਕਸ਼ਨ ਨਹੀਂ ਲੜ ਸਕਦੇ, ਦੈਟ ਇਜ਼ ਅ ਡਿਫਰੈਂਟ ਇਸ਼ੂ। ਇੱਥੇ ਜਿਹੜਾ ਸਵਾਲ ਹੈ, ਜਿਨ੍ਹਾਂ ਦੇ ਚਾਰਜਿਸ ਫਰੇਮ ਹੋ ਗਏ ਨੇ, ਹੁਣ ਚਾਰਜਿਸ ਕਦੋਂ ਫਰੇਮ ਹੁੰਦੇ ਨੇ? ਪੁਲਿਸ ਇਨਵੈਸਟੀਗੇਸ਼ਨ ਕਰ ਲੈਂਦੀ ਹੈ, ਪੂਰੀ ਇਨਵੈਸਟੀਗੇਸ਼ਨ ਰਿਪੋਰਟ ਆ ਜਾਂਦੀ ਹੈ, ਉਹਦੇ ਬਾਅਦ ਰਿਪੋਰਟ ਦੀ ਕਾਪੀ ਵੀ ਅਕਿਊਜ਼ਡ ਨੂੰ ਮਿਲ ਜਾਂਦੀ ਹੈ, ਫਿਰ ਉਹ ਪ੍ਰੇਮੇ ਫਸੇ ਇਹ ਆਰਗਿਊ ਕਰ ਸਕਦਾ ਹੈ ਕਿ ਜਿਹੜੀ ਹੁਣ ਤੱਕ ਰਿਪੋਰਟ ਆਈ ਹੈ ਇਹਦੇ ਨਾਲ ਕੰਟੈਂਟਸ ਪੂਰੇ ਹੁੰਦੇ ਨੇ ਕਿ ਉਸ ਐਲੀਗੇਸ਼ਨ ਦੇ ਕਿ ਨਹੀਂ। ਜੇ ਹੁੰਦੇ ਤਾਂ ਚਾਰਜਿਸ ਫਰੇਮ ਹੁੰਦੇ ਨੇ, ਯੂ ਕੈਨ ਚੈਲੰਜ ਦੈਟ, ਬਟ ਉਹਦੀ ਚੀਜ਼ ਜਿਹੜੀ ਰਹਿ ਜਾਂਦੀ ਹੈ, ਜਿਹੜੀ ਗੱਲ ਰਹਿ ਜਾਂਦੀ ਹੈ ਉਹ ਹੈ ਕਿ ਟ੍ਰਾਇਲ ਦੇ ਵਿੱਚ ਐਕਿਊਜ਼ਡ ਨੂੰ ਕ੍ਰੋਸ ਐਗਜ਼ਾਮਿਨ ਵਿਟਨੈਸਿਸ ਨੂੰ ਕਰਨ ਦਾ ਮੌਕਾ ਮਿਲਦਾ, ਚਾਰਜਿਸ ਤੋਂ ਪਹਿਲਾਂ ਨਹੀਂ ਮਿਲਦਾ। ਇਸ ਕਰਕੇ ਲਾਅ ਦੀ ਪੂਰੀ ਸਕੀਮ ਜਿਹੜੀ ਹੈ ਉਹਨੂੰ ਵੇਖਣਾ ਚਾਹੀਦਾ, ਜੇ ਉਹਨੂੰ ਨਹੀਂ ਵੇਖਦੇ ਤੇ ਫਿਰ ਬਹੁਤ ਗੜਬੜ ਹੈ। ਇਹਦੀ ਸੁਪਰੀਮ ਕੋਰਟ ਨੇ ਇਹ ਸੋਚ ਕੇ, ਸੁਪਰੀਮ ਕੋਰਟ ਨੇ ਆਪਦੇ ਹੱਥ ਰੋਕ ਲਏ ਨੇ ਜਿਹਨੂੰ ਜੇਲ੍ਹ ਹੋ ਚੁੱਕੀ ਹੁਣ ਤੇ ਇਹ ਚੀਜ਼ਾਂ ਲਾਗੂ ਨਹੀਂ ਹੁੰਦੀਆਂ? ਉਹ ਤਾਂ ਪਹਿਲਾਂ ਹੀ ਬਾਹਰ ਹੈ ਸਰ, ਜਿਹਨੂੰ ਸਜ਼ਾ ਹੋ ਚੁੱਕੀ ਹੈ ਪਹਿਲਾਂ ਹੀ ਬਾਹਰ ਹੈ, ਇੱਕ ਮਿੰਟ ਐਟ ਦ ਸੇਮ ਟਾਈਮ ਮਨਲੋਕ ਸਿੰਘ ਸਜ਼ਾ ਬਾਹਰ ਨਹੀਂ ਗਿਆ, ਉਹ ਇਹਦੇ ਵਿੱਚ ਆਏਗਾ, ਉਹ ਇਹਦੇ ਵਿੱਚ ਆਏਗਾ ਨਾ। ਜਗਤਾਰ ਸੰਗੜਾ ਨੇ, ਮੇਰੇ ਕੋਲ ਲਾਸਟ ਮਿੰਟ ਹੈ, ਜਗਤਾਰ ਸੰਗੜਾ ਇਸ ਮਾਮਲੇ ਦੇ ਵਿੱਚ ਪਹਿਲ ਕੌਣ ਕਰੇਗਾ, ਪਾਰਲੀਮੈਂਟ ਦੇ ਵਿੱਚ ਬਿੱਲ ਕੌਣ ਲੈ ਕੇ ਜਾਏਗਾ? ਦੇਖੋ ਇਹ ਤਾਂ ਪਹਿਲ ਜਿਹੜੀ ਆ ਕੋਈ ਵੀ ਕਰ ਸਕਦਾ, ਅਸੀਂ ਵੀ ਕਰ ਸਕਦੇ, ਤੁਹਾਡੀ ਪਾਰਟੀ ਕਰੂ ਵਿੱਚ ਕਿਹੇ ਮੰਤਨ ਕਰਨਾ ਹੈ, ਟਾਈਮ ਹੀ ਬਹੁਤ ਥੋੜਾ ਰਹਿ ਗਿਆ ਹੈ। ਹਾਂ ਇਹ ਕੋਈ ਮੰਤਨ ਕਰਨਾ ਸੋਚਣਾ, ਦੇਖੋ ਇਹ ਤਾਂ ਕੋਈ ਜਵਾਬ ਨਹੀਂ ਹੈਗਾ ਤੁਹਾਡੇ ਕੋਲੇ, ਅਸੀਂ ਇਸ ਗੱਲ ਨੂੰ ਉਭਾਰਾਂਗੇ। ਇਹ ਤਾਂ ਮਤਲਬ ਸਾਡੇ, ਅਸੀਂ ਪਹਿਲਾਂ ਤੋਂ ਹੀ ਸਾਡੀ ਪਾਰਟੀ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ, ਅਸੀਂ ਤਾਂ ਸੇੜੇ ਸੋ, ਤੁਸੀਂ ਦੱਸੋ ਅੱਜ ਕੇਜਰੀਵਾਲ ਜੀ ਦਾ ਟਵੀਟ ਆਇਆ ਇਸ ਬਾਰੇ ਕੁਝ? ਹਾਂਜੀ ਕੀ ਕਹੇ ਉਹਨੇ, ਕੋਈ ਆਇਆ ਟਵੀਟ? ਨਹੀਂ ਨਹੀਂ ਮੈਂ ਮਤਲਬ ਤੁਸੀਂ ਜੇ ਅਗਰ ਕਹਿ ਰਹੇ ਹੋ ਤਾਂ ਤੁਹਾਡਾ ਵਿਚਾਰ ਹੈ ਨਾ, ਪਾਰਟੀ ਦਾ ਕਿੱਥੇ ਓਪੀਨੀਅਨ ਆਏਗਾ ਅਸੀਂ ਕੀ ਕਰਾਂਗੇ? ਮੈਂ ਟ੍ਰੈਵਲ ਤੇ ਸੀਗਾ, ਮੈਂ ਇਹਦੇ ਬਾਰੇ ਨਹੀਂ। ਗੁਰਪ੍ਰੀਤ ਸੰਧੂ ਤੁਹਾਡੀ ਪਾਰਟੀ ਬਿੱਲ ਰੱਖੂਗੀ? ਬਿੱਲ ਰੱਖੂਗੀ, ਹਾਂ ਬਿੱਲ ਲੈ ਕੇ ਜਾਊਗੀ, ਕੋਈ ਮੰਗ ਕਰੂਗੀ? ਇਹਨਾਂ ਦੇ ਬਿੱਲ ਤਾਂ ਤੁਸੀਂ ਰੱਖ ਨਹੀਂ ਸਕਦੇ। ਦੇਸ਼ ਸ਼ੁੱਡ, ਆਈ ਐਮ ਨਾਟ ਗੋਇੰਗ ਟੂ ਸੇ, ਆਈ ਐਮ ਨਾਟ ਦ ਵਨ ਮੇਕਿੰਗ ਡਿਸੀਜਨਸ ਹੇਅਰ, ਦੇਸ਼ ਸ਼ੁੱਡ, ਮੈਂ ਤਾਂ ਕਹੀ ਜਾਂਦਾ, ਪ੍ਰਵਕਤਾ ਮੈਂ ਕਾਂਗਰਸ ਦਾ, ਮੈਂ ਕਹਿੰਦਾ ਵੀ ਕਰਨਾ ਚਾਹੀਦਾ। ਗਰੇਵਾਲ ਸਾਹਿਬ ਤੁਹਾਡੀ ਪਾਰਟੀ ਤਾਂ ਬਹੁਤ ਵੱਡੀ ਹੈ, ਸਭ ਤੋਂ ਜ਼ਿਆਦਾ ਮੈਂਬਰ ਤੁਹਾਡੇ, ਸਭ ਤੋਂ ਜ਼ਿਆਦਾ ਐਮਪੀ ਤੁਹਾਡੇ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ, ਮੇਰਾ ਖਿਆਲ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਦੁਨੀਆ ਸਭ ਤੋਂ ਵੱਡੀ ਪਾਰਟੀ ਕਿ ਘੱਟ ਗਏ ਮੈਂਬਰ ਹੋ? ਹੈਗੀ ਹੈ, ਅੱਛਾ ਹੈਗੀ ਹੈ ਜੀ। ਅੱਛਾ ਆਪ ਦੇ ਦੇਸ਼ ਨੂੰ ਬਾਹਰ ਕਰਨ ਵਾਲਾ ਲਾਅ ਬਣਾਓਗੇ? ਹਾਂ ਸਵਾਲ ਇਹ, ਤੁਸੀਂ ਕਰੋਗੇ ਫੈਸਲਾ? ਸਾਡਾ ਅਧਿਆਕਸ਼ ਕਿਤੇ ਬਾਹਰ ਨਹੀਂ ਹੁੰਦਾ, ਨਾ ਉਹ ਕ੍ਰਿਮੀਨਲ ਹੈ, ਪਰ ਮੈਂ ਇੱਕ ਚੀਜ਼ ਕਹਿਣਾ ਹੈਗਾ ਕਿ ਹੁਣ ਸਾਰੀਆਂ ਪਾਰਟੀਆਂ ਜਿਹੜਾ ਸਮਰਥਨ ਨਹੀਂ ਕਰੇਗਾ ਉਹ ਐਕਸਪੋਜ਼ ਹੋਏਗਾ ਸੁਪਰੀਮ ਕੋਰਟ। ਤੁਸੀਂ ਲੈ ਕੇ ਜਾ ਰਹੇ ਹੋ ਕਿ ਨਹੀਂ ਸਮਰਥਨ ਦੀ ਗੱਲ ਬਾਅਦ ਚ ਹੈ, ਤੁਸੀਂ ਲੈ ਕੇ ਜਾ ਰਹੇ ਹੋ ਕਿ ਨਹੀਂ? ਤੈਅ ਕਰਨਾ ਜੀ ਕਿੰਨਾ ਟਾਈਮ ਹੈ, ਅਜੇ ਪਾਰਟੀਆਂ ਤੈਅ ਕਰਨਾ। ਗਦਾਰਾ ਸਾਹਿਬ ਲਾਸਟ ਮਿੰਟ ਤੁਹਾਡੇ, ਕੌਣ ਤੈਅ ਕਰੇਗਾ ਹੁਣ ਇਹ ਸਿਆਸਤ ਨੂੰ, ਕੌਣ ਸਮਝਾਏਗਾ? ਦੇਖੋ ਇਹ ਜੱਜਮੈਂਟ ਆਉਣ ਤੋਂ ਬਾਅਦ ਜੱਜਮੈਂਟ ਨੇ ਵੀ ਕਿਹਾ ਅਲਟੀਮੇਟਲੀ ਸਿਟੀਜ਼ਨ ਜਿਹੜੇ ਨਾਗਰਿਕ ਨੇ ਉਹਨਾਂ ਨੇ ਪੋਲਿਟਿਕਸ ਦੀ ਦਿਸ਼ਾ ਤੈਅ ਕਰਨੀ, ਉਹਨਾਂ ਨੇ ਪਾਰਲੀਮੈਂਟ ਨੂੰ ਸੁੰਦਰ ਕਰਨਾ ਹੈ। ਇਹਨੇ ਇੱਕ ਬਹਿਸ ਛੇੜ ਦਿੱਤੀ ਹੈ, ਜੱਜਮੈਂਟ ਨੇ ਇਸ ਮੁੱਦੇ ਨੇ ਬਹਿਸ ਛੇੜ ਦਿੱਤੀ ਹੈ, ਅਲਟੀਮੇਟਲੀ ਬਹਿਸ ਅੱਗੇ ਜਾਏਗੀ। ਮੈਂ ਤੁਹਾਨੂੰ ਇੱਕ ਆਪਦਾ ਪਰਸਨਲ ਅਨੁਭਵ ਦੱਸਦੇ ਹਾਂ, ਫਟਾਫਟ। ਹਰਿਆਣੇ ਦੇ 2015-14 ਦੇ ਇਲੈਕਸ਼ਨ ਦੇ ਵਿੱਚ ਅਸੀਂ ਜਿਨ੍ਹਾਂ ਬੰਦਿਆਂ ਦੇ 7 ਸਾਲ ਤੋਂ ਵੱਧ ਦੇ ਚਾਰਜਿਸ ਫਰੇਮ ਹੋ ਗਏ ਸੀ ਉਹਨਾਂ ਦੀ ਲਿਸਟ ਲੈ ਕੇ ਜਾ ਕੇ ਲੋਕਾਂ ਨੂੰ ਉੱਥੇ ਪਬਲਿਸਾਈਜ਼ ਕਰਕੇ ਦੱਸਿਆ ਸੀ। ਇਹ ਸਿਟੀਜ਼ਨਸ ਨੇ ਇਸ ਤਰ੍ਹਾਂ ਦੇ ਲੋਕ ਕੰਮ ਕਰਨਗੇ, ਠੀਕ ਹੈ, ਇਸੇ ਤਰ੍ਹਾਂ ਦੇ ਕੰਮ ਤੋਂ ਹੀ ਅਲਟੀਮੇਟਲੀ ਸਰਕਾਰਾਂ ਨੂੰ ਤੇ ਪਾਰਟੀਆਂ ਨੂੰ ਮਜਬੂਰ ਹੋਣਾ ਪਏਗਾ ਕਿ ਪਾਰਲੀਮੈਂਟ 'ਚ ਕਾਨੂੰਨ ਆਵੇ। ਠੀਕ ਹੈ, ਬਹੁਤ ਧੰਨਵਾਦ ਤੁਹਾਡਾ, ਗਰੇਵਾਲ ਸਾਹਿਬ ਤੁਹਾਡਾ, ਗੁਰਪ੍ਰੀਤ ਸੰਧੂ ਤੁਹਾਡਾ ਤੇ ਜਗਤਾਰ ਸਿੰਘ ਦਾ, ਸਾਰੇ ਮਹਿਮਾਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਦਾਗੀਆਂ ਨੂੰ ਟਿਕਟਾਂ ਕਿਉਂ, ਦੇਸ਼ ਨੂੰ ਦਾਗੀਆਂ ਤੋਂ ਨਜਾਤ ਮਿਲੇ,